जसटीवी देख रहे हो तुसीं, मैं केपी सिंह तुहाड़ा स्वागत करदा। एनडीए दी सरकार इस वक्त मुल्क दे विच राज कर रही है, तो एनडीए नूं नुकसान क्यों हो रहा? 11 महीनियां दे विच एनडीए नूं कुछ नुकसान होया, ये नुकसान किन्ना होया ते एनडीए इस नुकसान नूं किन्ना समझदी है की है? एनडीए नूं इस नुकसान नूं समझण दे लई की मंथन करना चाहिए हैगा या नहीं करना चाहिए हैगा, जां एनडीए नूं कोई नीतियां च बदलाव करना चाहिए है? ये बहुत संजीदा विषय हैगा क्योंकि देश की मुल्क दे विच एनडीए राज कर रही है ते जिहड़ियां नीतियां हैगियां एनडीए दियां उसकी वजह करके ये सब कुछ तो नहीं हो रहा, ज खेतरी सियासत नाराज तो नहीं हो रही, ज खेतरी सियासत आपका वजूद कायम रखने के लिए एनडीए नूं दसण की कोशिश विच है कि जो कांग्रेस ने जां यूपीए ने किया उसे राह ते तुसीं तां नहीं तुर पे है? कि बहुत सारे यहोजे सवाल है कि जिहड़े पुछने लाजमी है कि इसलिए सवाल पूछ रहे हैं, एनडीए नूं क्यों हो रहा नुकसान? एनडीए का ग्राफ अज बहस इसलिए कर रहे हैं, टू द पॉइंट में तुम पॉइंट टू पॉइंट दस दिए। महाराष्ट्र में वजारत तो बहर होने एनडीए को झटका लग्या, बहुत तकड़ा झटका यह मना जा रहा है। 2019 दी लोकसभा चोणों तो बाद विधानसभा चोणों में मुश्किल पेश आ रही ने एनडीए के लिए। हरियाणा में भाजपा का वोट बैंक 36.49% तक पहुँचे पर सीटां घटियां है। भाजपा को 2014 में 47 के मुकाबले 2019 में सीटा 40 मिलियां ने। महाराष्ट्र विधानसभा चोणों में भाजपा का वोट बैंक 25.8% तक पहुंचे, 2014 की 122 के मुकाबले 2019 में 105 सीटा तक पहुंची है। भाजपा सियासी नक्शे चो घटते जा रहे, एनडीए अगे झारखंड की चुनौती है जिहड़े कि जल्दी चोणां हो रही ने, तो हरियाणा महाराष्ट्र तो पहला राजस्थान मध्य प्रदेश से छत्तीसगढ़ में हार मिल चुकी है। ये सारा डाटा जिहड़ा वो अगे रखा जा रहा है, तो अगलिया आने वाली मुश्किल भी तैयार पीया। दिल्ली, बिहार, वैसट बंगाल, तमिलनाडु, केरला, असम, ये 2021 तिकर इतने भी चोणा होनी है। सवाल क्यों पूछा जाएगा, वाला सवाल यह पूछा जाएगा, 11 महीने में देश के सियासी नक्शे में आया बदलाव की इशारा कर रहा है? इस सवाल से असी बहस करा, पैनल साडा मौजूद है, उन्होंने तुहाडा तारफ करा रहे हैं। प्रोफेसर मनजीत सिंह पोलिटिकल एनालिसिस तौर पर मौजूद रहेंगे। प्रोफेसर मनजीत सिंह बहुत स्वागत है। हरजीत सिंह भुल्लर भारतीय जनता पार्टी बुला रहे हैं, भुल्लर साहब थोड़ा बहुत स्वागत है। हरदीप सिंह किंगरा कांग्रेस से बुला रहे हैं, बहुत लंबे समय बाद आया किंगरा साहब, थोड़ा बहुत स्वागत है। राजीव गुदारा स्वराज इंडिया तो ने, हरियाणा के इंचार्ज ने, हरियाणा के प्रधान ने, राजीव गुदारा थोड़ा बहुत स्वागत है। सब तो पहला सवाल हरजीत भुल्लर तुम्हें करना चाहूँगा, भुल्लर साहब एनडीए नुकसान हो रहा, एनडीए गल मनन नूं तैयार है जां इन्हां अंकड़ियां नूं एनडीए नहीं मनदा हैगा? देखो तुसीं हुणे कुछ महीने पहला लोग सभा की इलैक्शन हुई है, वो सानू पूरा बहुमत मिलिया और लोगों ने सानू जिता के भेजा और हिंदुस्तान की सरकार दे विच दोबारा प्रधानमंत्री नरेंद्र भाई मोदी उन्होंने बनाया, उन्होंने चुनिया 71% तो 40% तक तुसीं आ गए हो। नहीं जिहड़ा स्टेटां दा हैगा, स्टेटां दे विच दिल्ली देश की राजधानी है, उत्थों तुसीं पहलां ही बाहर हो, महाराष्ट्र देश की आर्थिक राजधानी है, उत्थों तुसीं बाहर हो गए हो। इस तरह है कि महाराष्ट्र दे विच जिहड़ा बहुमत मिलिया सीगा वह भारतीय जनता पार्टी और शिवसेना के गठजोड़ मिलिया सी। अगर गठजोड़ का जिहड़ा साथी हैगा वह तुहाडे नाल दगा कर जांदा है, वह तुहानूं छड्ड के चला गया, तो ये मायने ये नहीं है कि असीं महाराष्ट्र च बाहर हैगे। ये तो एक पासवर्ड हो गया ना, तुसीं कह रहे हो दगा कर रहे हो, वह कह रहे तुसीं साडे नाल दगा कर रहे हो। नहीं नहीं देखो किन्ने सरकार किन्ने बनाई है दूसरे नाल मिल के, जिन्हां नाल कदी उन्हां दी कोई गल नहीं रलदी, जिन्हां नाल कोई संविधान दे उत्ते जिहड़ा पार्टी दा हैगा उह ते सवाल नहीं हैगा मेरा, ना सरकार बनाई वाला सवाल नहीं है मेरा, सवाल है दगा कौन कर रहा है, एनडीए दगा कर रहा है जां जां तुहाडे जिहड़े एनडीए दे साथी उह दगा कर रहे हैं? एनडीए दे साथी देखो इहदे च एनडीए ने तो उन्होंने छड्डिया नहीं, एनडीए कौन छड्ड के गया है जे एनडीए चों अहीं तां उन्होंने कढ़िया नहीं, एनडीए चों निकलिया कौन है अपने लालसा करके? शिवसेना निकली है और शिवसेना ने भुल्लर साहब जो हालात इहो जिहे बना दित्ते कि तुहानूं कोई काम नहीं दित्ता जाणा ते फिर साथी तां भज्ज जदों तुसीं इलैक्शन लड़ रहे सीगे एक महीना पहलां नाल रल के, तो उदों तुहानूं चेता नहीं सीगा भी हाँ जी कि शिवसेना नूं कि असीं इहनां नाल इलैक्शन नहीं लड़नी हैगी। चलो हरियाणा, हरियाणा दा नुकसान मानदे हो तुसीं? देखो हरियाणा दे विच नुकसान जिहड़ा हैगा डिफरेंट तरीके दा हैगा। हरियाणा असीं ऐसे दो लोग जिन्हां दे सिर दे उत्ते सारा मीडिया कहिंदा सी राजनीति चलदी है, वोट बैंक ने उन्हां नूं असीं चक के अंदर कीता और अज ओह जेल दे विच ने, ओह कितना कि थोड़ा बहुत सैटबैक लगना सीगा, लेकिन साडा वोट बैंक उत्थे पहुंचा। डेराबाद करके तुहानूं दिक्कत आई? देखो मैं कहना चाह रहा हाँ बिल्कुल जी, जिहड़ा डेरियां दे असीं लोकां नूं अंदर कीता और उहदा करके सानूं जरूर नुकसान होया और इह नहीं कि साडा वोट बैंक कटिया, वोट बैंक साडा वधिया उत्थे, यानी कि इदों पहलां बेस साहब जिहड़ा डेरे च जांदे सी जिहड़े पैसे उत्थे दिंदे सी उहदे करके वी नुकसान होया? नहीं उहदे विच ते देखो जी हर कोई जांदा सीगा डेरे उत्ते, किसे नूं तुसीं रोक नहीं सकदे जाण तों, अज वी नहीं रोक सकदे तुसीं डेरियां ते, अज वी लोक जांदे आ, लेकिन जे इस तरीके नाल असीं जिहड़ा लटकदा सीगा कांग्रेस दे टाइम ते लटकदा रहा मामला और बाद च साडे टाइम दे उत्ते आ के असीं उहनां नूं अंदर कीता है और अंदर जिथे उन्होंने बंदी जगह जिथे पहुंचाया उन्होंने वह नुकसान थोड़ा बहुत। मैंने एक चीज समझा दो थोड़ी, खट्टर साहब करके नुकसान होया
ਤੇ ਮਹਾਰਾਸ਼ਟਰ ਵਿੱਚ ਫੜਨਵੀਸ ਸਾਹਿਬ ਕਰਕੇ ਨੁਕਸਾਨ? ਨਹੀਂ ਨਹੀਂ, ਨੁਕਸਾਨ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ? ਜਦੋਂ ਗੱਠਜੋੜ ਦੀ ਸਰਕਾਰ ਆਈ ਹੈ, ਗੱਠਜੋੜ ਦਾ ਉੱਥੇ ਜਿਹੜਾ ਹੈਗਾ ਜਿੱਤ ਕੇ ਆਇਆ, ਉਹ 'ਚ ਨੁਕਸਾਨ ਕੀ ਹੈ? ਉਹ 'ਚ ਨੁਕਸਾਨ ਹੈ ਬੇਈਮਾਨੀ ਦਾ, ਜਿਹੜਾ ਗੱਠਜੋੜ ਦਾ ਸਾਥੀ ਸੀ ਉਹਨੇ ਬੇਈਮਾਨੀ ਕੀਤੀ। ਅੱਛਾ, ਮਹਾਰਾਸ਼ਟਰ ਵਿੱਚ ਸ਼ਿਵ ਸੈਨਾ ਤੇ ਤੁਸੀਂ ਇਕੱਠੇ ਰਲ ਕੇ ਚੋਣਾਂ ਲੜੀਆਂ, ਇਸ ਕਰਕੇ ਤੁਹਾਨੂੰ ਇੰਨੀਆਂ ਸੀਟਾਂ ਮਿਲੀਆਂ। ਇੱਥੇ ਤੁਸੀਂ ਇਕੱਠੇ ਕਿਸੇ ਹੋਰ ਨਾਲ ਸੀਗੇ? ਨਹੀਂ, ਕਿਹਦੇ ਨਾਲ ਇਕੱਠੇ ਸੀ? ਹਰਿਆਣਾ ਵਿੱਚ ਕਿਸੇ ਨਾਲ? ਹਰਿਆਣਾ 'ਚ ਕਿਹਦੇ ਨਾਲ ਇਕੱਠੇ ਸੀ? ਅੱਛਾ, ਫਿਰ ਤੁਸੀਂ ਵਿਰੋਧ ਵਿੱਚ ਚੋਣਾਂ ਲੜੀਆਂ ਸੀ ਨਾ? ਜੀਜੇਪੀ ਨੇ ਤੁਹਾਡੇ ਵਿਰੋਧ 'ਚ ਲੜੀਆਂ ਸੀ। ਦੇਖੋ, ਉਹਨਾਂ ਉਹਨਾਂ ਨਾਲ ਤੁਹਾਡਾ ਗੱਠਜੋੜ ਹੈ, ਉਹ ਸੰਵਿਧਾਨਕ ਹੈ ਤੇ ਉਹ ਗੈਰ ਸੰਵਿਧਾਨਕ ਹੈ। ਦੇਖੋ, ਇਹ ਤੁਹਾਡੀਆਂ ਦੋ ਦਲੀਲਾਂ ਦੇ ਵਿੱਚ ਮੈਨੂੰ ਫਰਕ ਨਹੀਂ ਸਮਝ। ਜਿਹੜਾ ਜੀਜੇਪੀ ਹੈਗਾ ਉਹਦੇ ਨਾਲ ਸਾਡਾ ਪਹਿਲਾਂ ਵੀ ਗੱਠਜੋੜ ਹੁੰਦਾ ਰਿਹਾ, ਚਾਹੇ ਐਨਐਲਓ ਦੇ ਨਾਂ ਤੇ ਸੀਗਾ, ਲੋਕਦਲ ਦੇ ਨਾਂ ਤੇ ਸੀਗਾ, ਪਹਿਲਾਂ ਸਾਡਾ ਗੱਠਜੋੜ ਹੋ ਕੇ ਅਸੀਂ ਇਲੈਕਸ਼ਨ ਲੜਦੇ ਰਹੇ ਹਾਂ। ਪਹਿਲਾਂ ਸਾਡੀ ਭਾਈਵਾਲੀ ਵਿੱਚ ਘੱਟ ਹੁੰਦੀ ਸੀ, ਉਹਨਾਂ ਦੀ ਜ਼ਿਆਦਾ ਹੁੰਦੀ ਸੀਗੀ, ਲੇਕਿਨ ਅੱਜ ਅਗਰ ਗੱਠਜੋੜ ਹੈ, ਸਾਡੀ ਪੁਰਾਣਾ ਉਹ ਚੱਲ ਰਿਹਾ ਸੀਗਾ, ਉਹਦੇ ਸਾਰਾ ਕਰ ਲਿਆ ਸੀ ਔਰ ਸਰਕਾਰ ਬਣਾਉਣੀ ਸੀ, ਸਭ ਤੋਂ ਵੱਧ ਬਹੁਮਤ ਸਾਡੇ ਕੋਲ ਸੀਗਾ, ਅਸੀਂ ਸਰਕਾਰ ਬਣਾ ਲਈ। ਠੀਕ ਹੈ, ਕਿੰਗਰਾ ਸਾਹਿਬ, ਕਾਂਗਰਸ ਨੂੰ ਹੁਣ ਇਹ ਲੱਗਦਾ ਹੈਗਾ ਕੁਛ ਬਦਲਾਅ ਹੋ ਰਿਹਾ, ਕਾਂਗਰਸ ਲਈ ਕੋਈ ਬਦਲਾਅ ਤਾਂ ਨਹੀਂ ਹੋ ਰਿਹਾ ਜਾਂ ਹੋ ਰਿਹਾ? ਦੇਖੋ, ਜਿਹੜੀਆਂ ਤੁਸੀਂ ਉਦਾਹਰਣਾਂ ਦਿੱਤੀਆਂ ਨੇ ਕੇ ਪੀ, ਉਹ ਸਾਰੀਆਂ ਚਾਹੇ ਤੁਸੀਂ ਰਾਜਸਥਾਨ ਦੀ ਲੈ ਲਓ, ਚਾਹੇ ਤੁਸੀਂ ਮੱਧ ਪ੍ਰਦੇਸ਼ ਦੀ ਲੈ ਲਓ, ਚਾਹੇ ਤੁਸੀਂ ਛੱਤੀਸਗੜ੍ਹ ਦੀ ਲੈ ਲਓ, ਜਾਂ ਤੁਸੀਂ ਗੋਆ ਦੀ ਲੈ ਲੈਂਦੇ ਉਦਾਹਰਣ, ਜਾਂ ਤੁਸੀਂ ਜਿਹੜੀ ਹੈ ਉਹ ਪੰਜਾਬ ਦੀ ਉਦਾਹਰਣ ਲੈ ਲਓ, ਉਹ ਵੀ ਇਲੈਕਸ਼ਨਾਂ ਬਾਅਦ 'ਚ ਹੀ ਹੋਈਆਂ ਗੀਆਂ, ਅਤੇ ਜਾਂ ਤੁਸੀਂ ਮਹਾਰਾਸ਼ਟਰ ਦੀ ਉਦਾਹਰਣ ਲੈ ਲਓ। ਹਰ ਥਾਂ ਦੇ ਉੱਤੇ ਜਿਹੜਾ ਕਾਂਗਰਸ ਪਾਰਟੀ ਦਾ ਜਿਹੜਾ ਗ੍ਰਾਫ ਹੈ, ਦੇਖੋ ਮਾੜਾ ਮੋਟ ਪੋਲੀਟਿਕਸ ਦੇ ਵਿੱਚ ਜਦੋਂ ਇੱਕ ਪਾਰਟੀ ਬੜੇ ਲੰਬੇ ਸਮੇਂ ਤੱਕ ਰਾਜ ਕਰਦੀ ਹੈ, ਥੋੜ੍ਹਾ ਬਹੁਤ ਥੱਲੇ ਆ ਜਾਂਦੀ ਹੈ, ਪਰ ਕਾਂਗਰਸ ਇੱਕ ਇੰਸਟੀਟਿਊਸ਼ਨ ਹੈ, ਇੱਕ ਸੰਸਥਾ ਹੈ, ਔਰ ਉਹ ਸੰਸਥਾ ਭਾਰਤ ਦੇ ਸੰਵਿਧਾਨ ਦੇ ਜਿਹੜੇ ਸਿਧਾਂਤ ਹੈ ਉਹਨਾਂ ਦੇ ਆਧਾਰਿਤ ਹੈ। ਤੁਸੀਂ ਵੇਖੋ ਸਾਡੇ ਭਾਰਤ ਦੇ ਸੰਵਿਧਾਨ ਦੇ ਸਿਧਾਂਤ ਕੀ ਹੈ? ਸਭ ਤੋਂ ਪਹਿਲਾਂ ਸੈਕੂਲਰਿਜ਼ਮ, ਸੋਸ਼ਲਿਸਟ, ਰਿਪਬਲਿਕ, ਡੈਮੋਕ੍ਰੇਟਿਕ, ਇਹ ਸਾਰੇ ਸਿਧਾਂਤ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਵੀ ਨੇ। ਅਸੀਂ ਸੈਕੂਲਰ ਵੀ, ਸੈਕੂਲਰ ਹੈਗੇ ਹੋ? ਬਿਲਕੁਲ, ਅਸੀਂ ਸੈਕੂਲਰ ਸੀ, ਅਸੀਂ ਸੈਕੂਲਰ ਹਾਂ ਤੇ ਸੈਕੂਲਰ ਰਹਾਂਗੇ। ਸ਼ਿਵ ਸੈਨਾ ਸੈਕੂਲਰ, ਸ਼ਿਵ ਸੈਨਾ ਦੇਖੋ ਤੁਸੀਂ ਥੋੜੇ ਦਿਨ ਪਹਿਲਾਂ, ਕਿੰਗਰਾ ਸਾਹਿਬ ਮੈਨੂੰ ਜਵਾਬ ਦਿਓ, ਸਿੱਧਾ ਜਵਾਬ ਦਿਆ ਕਰੋ। ਨਹੀਂ, ਸ਼ਿਵ ਸੈਨਾ ਸੈਕੂਲਰ ਹੈ? ਦੇਖੋ, ਸ਼ਿਵ ਸੈਨਾ ਦਾ ਜੇ ਤੁਸੀਂ ਬਾਲ ਠਾਕਰੇ ਹੋਣਾ ਤੋਂ ਲੈ ਕੇ ਅੱਜ ਤੱਕ ਵੇਖੋ ਤਾਂ ਉਹਨਾਂ ਨੇ ਹਮੇਸ਼ਾ ਰਾਸ਼ਟਰਵਾਦ ਦੀ ਗੱਲ ਕੀਤੀ ਹੈ। ਮੈਂ ਇੱਕ ਸਵਾਲ ਕੀਤਾ, ਕਦੇ ਉਹਨਾਂ ਨੇ ਸ਼ਿਵ ਸੈਨਾ ਸੈਕੂਲਰ ਹੈ ਜਾਂ ਨਹੀਂ? ਕਿੰਗਰਾ ਸਾਹਿਬ, ਨਹੀਂ, ਇਹ ਤਾਂ ਮੈਨੂੰ ਨਾ ਉਲਝਾਓ ਨਾ। ਸ਼ਿਵ ਸੈਨਾ ਰਾਸ਼ਟਰਵਾਦੀ ਹੈ, ਤੁਸੀਂ ਦੇਰ ਬਾਅਦ ਆਏ ਹੋ, ਉਹਦਾ ਮਤਲਬ ਇਹ ਨਹੀਂ ਗਾ ਵੀ ਆਪਾਂ ਭੁੱਲ ਗਏ ਹਾਂ ਡਿਬੇਟ ਕਿਵੇਂ ਕਰਨੀ ਹੈ। ਨਹੀਂ ਨਹੀਂ, ਕਿੰਗਰਾ ਸਾਹਿਬ, ਸ਼ਿਵ ਸੈਨਾ ਜਿਹੜੀ ਹੈ ਸੈਕੂਲਰ ਹੈ ਜਾਂ ਨਹੀਂ? ਕੇਪੀ, ਸ਼ਿਵ ਸੈਨਾ ਰਾਸ਼ਟਰਵਾਦੀ ਹੈ। ਰਾਸ਼ਟਰਵਾਦੀ ਕੀ ਹੁੰਦਾ? ਉਹ ਸ਼ਿਵ ਸੈਨਾ ਰਾਸ਼ਟਰਵਾਦੀ ਹੈ। ਸ਼ਿਵ ਸੈਨਾ ਜਦੋਂ ਬਾਲ ਠਾਕਰੇ ਜੀ ਦੇ ਬਾਰੇ ਤੁਸੀਂ ਜਦੋਂ ਵੇਖਦੇ ਹੁੰਦੇ ਸੀਗੇ, ਉਹ ਇਹ ਨਹੀਂ ਸੀ ਕਹਿੰਦੇ ਕਿ ਤੁਸੀਂ ਆਹ ਰਾਸ਼ਟਰਵਾਦੀ ਕਾਂਗਰਸ ਨੂੰ ਜਾਣ ਦਿਓ ਨਾ, ਨਾਲ ਤੁਸੀਂ ਕਿਉਂ ਗਏ? ਇਸ ਧਰਮ ਨੂੰ ਕਿਉਂ? ਜੇ ਤੁਹਾਡੀ ਵਿਚਾਰਧਾਰਾ ਉਹਨਾਂ ਨਾਲ ਮੈਚ ਨਹੀਂ ਕਰਦੀ, ਤੁਸੀਂ ਕਿਉਂ ਗਏ ਫਿਰ? ਰਾਸ਼ਟਰਵਾਦੀ ਕਾਂਗਰਸ ਚਲੀ ਗਈ, ਗੱਲ ਖਤਮ ਹੋ ਗਈ। ਦੇਖੋ, ਤੁਸੀਂ ਇਸ ਤਰ੍ਹਾਂ ਹੁੰਦਾ ਹੈਗਾ, ਡੈਮੋਕ੍ਰੇਸੀ ਦੇ ਵਿੱਚ ਜਿਹੜਾ ਹੈਗਾ ਨਾ ਉਹ ਅਲਾਈਂਸਸ, ਨਹੀਂ ਨਹੀਂ ਕੁਰਸੀ ਨਹੀਂ ਵੇਖੀ ਜਾਂਦੀ ਉੱਥੇ, ਉੱਥੇ ਸਭ ਕੁਝ ਵੇਖਿਆ ਜਾਂਦਾ, ਲੋਕ ਹਿੱਤ ਵੇਖਿਆ ਜਾਂਦਾ, ਅਲਾਈਂਸਸ ਦੇ ਵਿੱਚ ਜਿਹੜਾ ਮਿਨੀਮਮ ਪ੍ਰੋਗਰਾਮ ਵੇਖਿਆ ਜਾਂਦਾ, ਸਾਰਾ ਕੁਝ ਵੇਖ ਕੇ ਜਿਹੜਾ ਅਲਾਈਂਸਸ ਹੁੰਦੇ ਨੇ, ਇਹ ਕੋਈ ਨਵੀਂ ਗੱਲ ਥੋੜੀ ਹੈ। ਰਜੀਵ ਦਾਰਾ ਸਾਹਿਬ, ਹਰਿਆਣਾ ਤੇ ਮਹਾਰਾਸ਼ਟਰ ਦੀ ਪੋਲਿਟਿਕਸ ਦਾ ਮੈਂ ਤੁਹਾਡੇ ਤੋਂ ਜ਼ਰੂਰ ਵਿਸ਼ਲੇਸ਼ਣ ਲੈਣਾ ਚਾਹੂੰਗਾ। ਹਰਿਆਣਾ ਤੇ ਮਹਾਰਾਸ਼ਟਰ ਦੀ ਪੋਲਿਟਿਕਸ ਕੀ ਇਸ਼ਾਰਾ ਕਰ ਰਹੀ ਹੈ ਦੇਸ਼ ਦੀ ਜਨਤਾ ਦਾ ਜਾਂ ਦੇਸ਼ ਦੀ ਸਿਆਸਤ? ਤੁਸੀਂ ਮਹਾਰਾਸ਼ਟਰ ਦੀ ਗੱਲ ਕਰ ਰਹੇ ਸੀ, ਇੱਕ ਹੈ ਨਾ ਇੱਕ ਡਾਕੂਮੈਂਟ ਹੈ ਜਿਹੜਾ ਕਾਮਨ ਮਿਨੀਮਮ ਪ੍ਰੋਗਰਾਮ ਮਹਾਰਾਸ਼ਟਰ ਦਾ ਦੱਸਿਆ ਜਾ ਰਿਹਾ ਹੈ, ਬਿਲਕੁਲ ਤਿਆਰ ਹੋ ਚੁੱਕਿਆ। ਹਾਂ, ਉਹ ਕਿਤੇ ਫੇਸਬੁੱਕ, ਵਟਸਐਪ ਵਗੈਰਾ 'ਤੇ ਚੱਲ ਰਿਹਾ, ਸਾਈਨ ਵੀ ਥੱਲੇ ਹੈਗੇ, ਉਮੀਦ ਕਰਦੇ ਹਾਂ ਕਿ ਠੀਕ ਹੋਏਗਾ, ਸੱਚਾ ਡਾਕੂਮੈਂਟ ਹੋਏਗਾ। ਉਹਦੇ 'ਚ ਲਿਖਿਆ ਪ੍ਰੀਐਂਬਲ ਉਹਦਾ, ਦ ਅਲਾਇੰਸ ਪਾਰਟਨਰਸ ਕਮਿਟਸ ਟੂ ਅਪਹੋਲਡ ਦ ਸੈਕੂਲਰ ਵੈਲਿਊਜ਼ ਇਨਸ਼੍ਰਾਈਨਡ ਇਨ ਦ ਕੋਨਸਟੀਟਿਊਸ਼ਨ। ਪਹਿਲੀ ਸਮਝੌਤਾ ਦੀ ਗੱਲ ਇਹ ਹੈ ਕਿ ਅਸੀਂ ਕੋਨਸਟੀਟਿਊਸ਼ਨ ਦੇ ਵਿੱਚ ਸੈਕੂਲਰ ਹੋਣ ਦੀ ਜਿਹੜੀ ਸ਼ਰਤ ਹੈ, ਜਿਹੜੀ ਵਿਸ਼ੇਸ਼ਤਾ ਹੈ, ਉਹਨੂੰ ਸਵੀਕਾਰ ਕਰਾਂਗੇ। ਇਸ ਕਰਕੇ NCP, ਸ਼ਿਵ ਸੈਨਾ ਨੇ ਸੈਕੂਲਰ ਹੋਣ ਦੀ ਸ਼ਰਤ ਸਵੀਕਾਰ ਕਰ ਲਈ, ਇਹਨੂੰ ਉਹਨੂੰ ਖਰਾਬ ਕਿਹਾ ਜਾਵੇ ਕਿ ਠੀਕ ਕਿਹਾ ਜਾਵੇ? ਪਹਿਲਾ ਸਵਾਲ। ਦੂਜੀ ਗੱਲ, ਕਾਂਗਰਸ ਨੇ ਜਿਹਦੇ ਨਾਲ ਕਰ ਲਿਆ ਉਹਦੇ ਨਾਲ ਸ਼ਰਤ ਲਾਉਣੀ ਪੈ ਰਹੀ ਹੈ। ਤੀਜੀ ਗੱਲ, BJP ਜਦੋਂ ਕਹਿੰਦੀ ਹੈ ਕਿ ਉਹ ਇਸ ਤਰ੍ਹਾਂ ਦਾ ਗਠਬੰਧਨ ਕਰ ਲਿਆ, ਅਤੇ ਜੇ ਉਹ ਇਹਦਾ ਮਤਲਬ ਇਹ ਡਾਕੂਮੈਂਟ ਦੱਸਦਾ ਹੈ ਕਿ ਸ਼ਿਵ ਸੈਨਾ ਦਾ ਜਿਹੜਾ ਪਿਛੋਕੜ ਹੈ ਉਹ ਸੈਕੂਲਰਿਜ਼ਮ ਦੇ ਭਾਵਨਾ ਦੇ ਅਨੁਰੂਪ ਨਹੀਂ ਨਜ਼ਰ ਆਉਂਦਾ, ਇਸ ਕਰਕੇ ਸ਼ਰਤ ਹੈ, ਅਤੇ ਉਹ ਨਹੀਂ ਨਜ਼ਰ ਆਉਂਦਾ, ਅਤੇ ਜਿਹੜੀ ਭਾਰਤੀ ਜਨਤਾ ਪਾਰਟੀ ਸਾਲੋ ਸਾਲ ਉਹਦੇ ਨਾਲ ਅਲਾਇੰਸ ਕਰਦੇ ਰਹੀ, ਉਹ ਤਾਂ ਉਸ ਅਲਾਇੰਸ ਦੇ ਵਿੱਚ ਸੀ ਜਿਹੜੀ ਸੈਕੂਲਰ ਨਹੀਂ ਸੀ। ਇਸ ਸੰਦਰਭ ਦੇ ਵਿੱਚ ਵੀ ਇਹਨੂੰ ਵੇਖਿਆ ਜਾਣਾ ਚਾਹੀਦਾ। ਇਹ ਜਦੋਂ ਆਪਾਂ ਗਹਿਰੀ ਜਾਂਚ ਕਰੀਏ ਅਤੇ ਫਿਰ BJP 'ਤੇ ਆਂਚ ਆਵੇ ਜਾਂ ਕਾਂਗਰਸ ਦੇ ਆਵੇ ਜਾਂ ਮੇਰੇ 'ਤੇ ਆਵੇ, ਕਿਸੇ ਹੋਰ 'ਤੇ ਆਵੇ, ਮੈਟਰ ਉਹ ਨਹੀਂ ਕਰਦਾ। ਮੈਟਰ ਕਰਦਾ ਦੇਸ਼ ਅਤੇ ਦੇਸ਼ ਦਾ ਲੋਕਤੰਤਰ ਅਤੇ ਸੰਵਿਧਾਨ ਦੇ ਵੈਲਿਊ ਜਿਹੜੀਆਂ ਨੇ ਉਹਨਾਂ ਨਾਲ ਕੀ ਕਿਵੇਂ ਵੇਖਿਆ ਜਾਵੇ, ਦੈਟ ਮੈਟਰਸ। ਜੇ ਆਪਾਂ ਹਰਿਆਣੇ ਦੀ ਗੱਲ ਕਰੀਏ, ਨਹੀਂ ਨਹੀਂ ਮੈਨੂੰ ਇਹ ਦੱਸੋ, ਦੇਸ਼ ਹੁਣ ਕਿਹੜਾ ਏਜੰਡਾ ਚਾਹੁੰਦਾ? ਤੁਸੀਂ ਸੈਕੂਲਰਿਜ਼ਮ ਦੀ ਗੱਲ ਕੀਤੀ ਹੈ ਨਾ, ਦੇਸ਼ ਹੁਣ ਏਜੰਡਾ ਕਿਹੜਾ ਚਾਹੁੰਦਾ ਇਹਨਾਂ ਸੂਬਿਆਂ ਦੀ ਸਿਆਸਤ ਤੋਂ ਬਾਅਦ ਜਿਹੜਾ ਨਤੀਜਾ ਆਇਆ ਹੈ ਕਿ ਉਸ ਤੋਂ ਬਾਅਦ? ਦੇਖੋ, ਦੇਸ਼ ਦੇ ਵਿੱਚ ਇੱਕ ਜਿਹੜਾ ਜਿਹੜਾ ਰਾਸ਼ਟਰਵਾਦ ਦਾ ਏਜੰਡਾ ਚਾਹੁੰਦਾ ਦੇਸ਼? ਰਾਸ਼ਟਰ
जिस भाषा के भारतीय जनता पार्टी राष्ट्रवादी इस्तेमाल कर दे रही है उस भाषा च राष्ट्रवादी कतई नहीं चाहता देश नहीं चाहता ना नहीं छोटा छोटा ब्रेक लेना ब्रेक तो वापस आऊंगा एनडीए क्यों हो रहा नुकसान एनडीए की नीतियां सवाल तो नहीं खड़े हो रहे एनडीए की कड़ी नीति है जी जिनते सवाल खड़े हो रहे हैं प्रोफेसर मनजीत सिंह समझने की कोशिश करूंगा क्योंकि इकनोमिक पॉलिसी का भी जिक्र होना लाजमी है तो जो होर जिहड़ियां पॉलिसीज हैगियां जिवें राष्ट्रवाद दा एजेंडा हैगा उसका भी जिक्र होना लाजमी हैगा तो इस राष्ट्रवाद के एजेंडे विच गवांडियां नाल किहो जिहे रिश्ते होने चाहिए है कि उनका जिक्र भी होना चाहिए ब्रेक तो वापस आ रहा असीं चर्चा कर रहे हैं सवाल एको पुछ रहे हैं 11 महीने विच देश दे सियासी नक्शे विच आया बदलाव की इशारा कर रहा प्रोफेसर मनजीत सिंह एनडीए दीआं नीतियां वो काम नहीं कर पा रही जां एनडीए दे साथी है उन्हां नीतियां विच फिट नहीं बैठ पा रहे जां इन्हां नीतियां नूं देश दा वोटर है जिहड़ा वो नकार रहा है देखो जिथों तक साथियों की गल है कि नीतियां का तो पता ही है एनडीए का एनडीए नीतियां ना तो तुम कहो लार्जली वो बीजेपी नीतियां है जिन्हों के एनडीए नीतियां कह के प्रचारया जा रहा जिस तो उन्होंने साथी दुखी है नरेश गुजराल का कल परसों बयान आया कि यानी कि मैं एक सवाल का जवाब दो बीजेपी नुकसान हो रहा एनडीए नुकसान नहीं हो रहा तुम ये कहना चाह रहे बीजेपी रादर अजे उन्होंने तो इंटैक्ट हैगे आ पर जिहड़ा उन्हां दे नाल दे साथी आ वो इन्हां तो दुखी हैगे वह कला कला करके पर जिवें शिवसेना पहलां परां हो गई मैनूं लगदा कि ये कोई वड्डी गल नहीं होगी कि जे घट्टो घट जे बिल्कुल तोड़ विछोड़ा ना हो अकालियां दा बीजेपी दा पंजाब नालों पंजाब विच इन्ना कि जरूर हो सकता कि एक क्रिटिकल डिस्टेंस जिहड़ी कि अकाली दल की हौली हौली मजबूरी भी बनती जा रही है जो हालात देश के अंदर बनते जा रहे हैं और बीइंग ए रीजनल पार्टी अकाली दल और दूसरा जो जिस किस्म की बेइज्जती वो महसूस कर रहे जो नरेश गुजराल की स्टेटमेंट सी कि इन्हां कोल अपनी प्योर मेजोरिटी हैगी आप ही फैसले कर लेंदे आ सानू तो ऐ समझदे जितना साढ़े ते बोझ होण जितना अनवांटड इहो जिहियां चीज़ां जिहड़े जदों जिहड़े भाईवाल नाल एनडीए दे महसूस कर लैणगे हालांकि 36 लोग इन्हां ने लिस्ट ते बहुत लंबी बनाई हुई है उन्हां चों इक्को ही आ जिहड़ा 36वां जाने जां पहला कह लो नंबर जिहड़ा बीजेपी बाकी सारे नाल एक फलॉक चल रहा जिहड़ी ये तुसीं अज जिहड़ी बहस रखी आ इहदी जिहड़ी इंपोर्टेंस दो गल्लां करके एक तो जिहड़ी बीजेपी नूं सत्ता दा इन्ना गरूर हो गया सीगा कि धक्का भी चल जांदा और वो चलिया भी इन्हां दा गोवा च चलिया कांग्रेस ने चूं नहीं की उत्थे कांग्रेस वड्डी पार्टी से उन्होंने सब तो पहला निमंत्रण होना चाहिए सीगा इन्होंने फटाफट करके अपनी लिस्ट बना के देती वो अजे संभाले भी नहीं कि इन्होंने लिस्ट जाके दे के जो इतने कोशिश की चलाकी मारनी महाराष्ट्र पर वो महंगी पई इस तरह त्रिपुरा के इन की लार्जेस्ट पार्टी नहीं सी जिवें धक्के ना सरकार अरुणाचल और ये है उत्तरांचल उत्तरांचल थोड़िया और जो कर्नाटका के नाटक होया ये कुल मिला के लोगों इंज लगन लगा एक तो यह है कि भी धक्का तुहानू पता कि पंजाब दे विच जिहड़ा ऐतकी अकाली दल बीजेपी अलायंस नू लोगों ने आ मूँह परने सुटिया उहदे च उन्हां दे विकास नू चुनौती नहीं सी दे रहे जो विकास सड़कां बनाईआं आ बनाया वो सारे लोग कहिंदे सी ठीक है बनाया पर धक्का दे करदे आ लोगों नू धक्का जिहड़ा वो बिल्कुल नहीं हैगा मंजूर दूजी गल इन्हां दी जिहड़ी कम्यूनल एजेंडा उहदा एक अपना भी पॉइंट है ना हुण किन्ना क करी जाओगे धारा 370 लाती उहदी जिहड़ी ग्लोबली सारी नैगेटिव जो अज तक सारा कुछ हो रहा वो साढ़े सारिया के सामने आ वो अजे भी बंदे उस तरह घर ताड़ के रखे हुए कोई उत्थे इंटरनेट नहीं कोई कुछ नहीं कोई यानी लीडर तक बंदी बनाए हुए आ एक जेल बनाती यानी मतलब एक तुसी एक सारे कश्मीर की वैली में इस वेले जेल तक कन्वर्ट किया ये लोगों को मंजूर नहीं जिहड़ा अयोध्या का भी लोगों को लगा कि हाँ जी अपने धक्के किसी भी तरीके ना हो गया ये जिहड़ियां सारियां परसैप्शन ट्रैवल कर दियां लीगली सुप्रीम कोर्टा जो मर्जी कही जान कोर्टा च फैसले जो पर जो जग लोगों के जहन च नहीं आता लोगों को लगता नहीं कि इंसाफ होया तो वो इंसाफ लोग उन्होंने मनने तैयार नहीं जी तीजी गल सब तो इंपोर्टेंट आ दो ही इन्होंने सब तो बड़िया चीज़ा मल्ला अर्थव्यवस्था च मारियां सी एक सी नोटबंदी दूजी GST होर तो कुछ नहीं किया कोई इंपलायमेंट नहीं जनरेट हुई इंपलायमेंट घटिया हो रहा और वो दोहें ही बहुत महंगिया पहले साल इन्हों का बचा जो पहली टर्म से इस करके हो गया कि एक तो एंटी इनकमपेंसी जो एंटी मनमोहन सिंह इन्ना ज़्यादा लोगों का सगा कि लुट लिया खा लिया वो इंडिया अगेंस्ट करप्शन अन्ना हजारे कई कुछ आम आदमी पार्टी बहुत माहौल बन गया उदा इन्हों बहुत फायदा होया दूजा जो इकनोमिक तौर पर ग्राउंड लैवल से होया तेल कीमत ग्लोबली बहुत डाउन से सारे पैसे रेवन्यू के बहुत हूँ वो पोजिशन नहीं हैगी हूँ ताकि अपनी अकल किमें काम करती उत्थे काम फ्लैट हो रहा इस करके अज जिहड़ा लेटेस्ट ट्राइमेस्टर हैगा तिमाही जिहनूं कहिंदे सितंबर वाली उस 4.7 GDP आ गई
ये मतलब जिनी मनमोहन सिंह ने एक बार अचीव की वह अद तो असं आ गए हाँ ये कहते कुछ नहीं हुआ कुछ नहीं हो जी प्रधानमंत्री की योजना बनाई है जी मुद्रा योजना प्रधानमंत्री मुद्रा योजना जी है वह भी फ्लैट हो गई है उस वड्डा घपला जानी घपला नहीं कह लो तुम एन पी ए नॉन परफॉर्मिंग एसेट प्रूव हो गए वो पता नहीं 3 लाख के 4 लाख करोड़ रुपए ठीक है पुलर साहब मैंने एक सवाल का जवाब बड़ा ईमानदार दियो पोलिटिकल जी पॉलिसिस है ਉਹਨੂੰ ਨਕਾਰਿਆ ਜਾ ਰਿਹਾ ਜਾਂ ਤੁਹਾਡੀ ਇਕਨੋਮਿਕ ਪਾਲਿਸੀ ਹੈ ਜਿਹੜੀ ਉਹਨਾਂ ਨੂੰ ਨਕਾਰਿਆ ਜਾ ਰਿਹਾ ਨਹੀਂ ਦੇਖੋ ਜਾਂ ਫੋਰਨ ਪਾਲਿਸੀ ਨੂੰ ਨਕਾਰਿਆ ਜਾ ਰਿਹਾ ਮੈਂ ਫੋਰਨ ਪਾਲਿਸੀ ਵਾਲਾ ਸਵਾਲ ਵੀ ਇੱਥੇ ਰੱਖ ਰਿਹਾ ਦੇਖੋ ਇਸ ਤਰ੍ਹਾਂ ਹੈਗਾ ਕਿ ਅਸੀਂ 5 ਸਾਲ ਦੇ ਰਾਜ ਤੋਂ ਬਾਅਦ ਜਿਸ 'ਚ ਜੀ ਐੱਸ ਟੀ ਵੀ ਅਸੀਂ ਲਾਗੂ ਕੀਤੀ ਜਿਸ 'ਚ ਨੋਟਬੰਦੀ ਵੀ ਹੋਈ ਜਿਸ 'ਚ ਫੋਰਨ ਪਾਲਿਸੀ ਸਾਡੀਆਂ ਨੇ ਕੰਮ ਕੀਤੇ ਜਿਹਦੇ ਵਿੱਚ ਬਾਲਾਕੋਟ ਵਰਗੇ ਅਟੈਕ ਵੀ ਹੋਏ ਜਿਹਦੇ ਵਿੱਚ ਅਸੀਂ ਜਿਹੜਾ ਪਾਕਿਸਤਾਨ ਦੇ ਅੱਤਵਾਦ ਹੈ ਉਹਨੂੰ ਜਵਾਬ ਵੀ ਦਿੱਤਾ ਔਰ ਉਸ ਤੋਂ ਬਾਅਦ ਅਸੀਂ ਆਏ ਹਾਂ ਔਰ ਫੁੱਲ ਫਲੈਸ਼ ਪਾਵਰ 'ਚ ਆਏ ਹਾਂ ਅਸੀਂ ਲੋਕਾਂ ਨੇ ਸਾਨੂੰ ਜਿਹੜਾ ਹੈ ਐਕਸੈਪਟ ਕੀਤਾ ਤਾਂ ਹੀ ਸਾਨੂੰ ਜਿਤਾ ਕੇ ਭੇਜਿਆ ਔਰ ਜਿਹੜੇ ਸਾਡੇ ਵਾਅਦੇ ਸੀਗੇ ਚਾਹੇ ਉਹ 370 ਹਟਾਉਣ ਦਾ ਸੀਗਾ ਚਾਹੇ 3 ਤਲਾਕ ਦਾ ਸੀਗਾ ਜਾਂ ਹੋਰ ਵੀ ਕਈ ਸੀਗੇ ਜਿਹੜੇ ਅਸੀਂ ਪੂਰੇ ਕਰ ਰਹੇ ਹਾਂ ਔਰ ਜਿੱਥੋਂ ਤੱਕ ਸਵਾਲ ਹੈਗਾ ਜੁਡੀਸ਼ਰੀ ਦਾ ਮੈਂ ਪ੍ਰੋਫੈਸਰ ਸਾਹਿਬ ਦੀ ਗੱਲ ਨਾਲ ਇੱਕ ਬਿਲਕੁਲ ਸਹਿਮਤ ਨਹੀਂ ਹੈਗਾ ਜਦੋਂ ਤਾਂ ਗੱਲ ਆਉਂਦੀ ਹੈਗੀ ਰਾਮ ਮੰਦਿਰ ਦੀ ਉਦੋਂ ਜੁਡੀਸ਼ਰੀ ਜਿਹੜੀ ਹੈਗੀ ਉਹ ਬਾਇਸ ਹੈ ਅਤੇ ਜਦੋਂ ਗੱਲ ਆਉਂਦੀ ਹੈਗੀ ਮਹਾਰਾਸ਼ਟਰ ਦੀ ਜਿਹ 'ਚ ਜੁਡੀਸ਼ਰੀ ਨੇ ਉਹਨਾਂ ਦੇ ਫੇਵਰ 'ਚ ਕੀਤਾ ਉਦੋਂ ਇਹ ਚੁੱਪ ਰਹਿੰਦੇ ਨੇ ਮੈਂ ਸਵਾਲ ਹੋਰ ਕੀਤਾ ਸੀ ਤੁਸੀਂ ਜਵਾਬ ਹੋਰ ਦਿੰਦੇ ਹੋ ਪਤਾ ਨਹੀਂ ਕਿਉਂ ਕਿਉਂ ਤੁਸੀਂ ਸਵਾਲ ਮੈਂ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਸਵਾਲ ਬੜਾ ਸਧਾਰਨ ਕੀਤਾ ਇਕਨੋਮਿਕ ਪਾਲਿਸਿਸ ਪੋਲੀਟੀਕਲ ਪਾਲਿਸਿਸ ਅਤੇ ਫੋਰਨ ਪਾਲਿਸਿਸ ਇਹਦੇ ਵਿੱਚ ਤੁਹਾਨੂੰ ਕਿੰਦੇ ਤੋਂ ਸਭ ਤੋਂ ਜ਼ਿਆਦਾ ਨੁਕਸਾਨ ਚੱਲਣਾ ਪੈ ਰਿਹਾ ਮੈਂ ਤੁਹਾਨੂੰ ਨਾ ਜਿਹੜਾ ਜਵਾਬ ਦਿੱਤਾ ਸੀ ਤੁਹਾਨੂੰ ਸਮਝ ਨਹੀਂ ਲੱਗਿਆ ਮੈਂ ਦੁਬਾਰਾ ਸਮਝਾ ਦਿੰਦਾ ਕਿ ਸਾਨੂੰ 3 ਪਾਲਿਸੀਜ਼ ਦੇ ਵਿੱਚ ਦੁਬਾਰਾ ਲੋਕਾਂ ਨੇ ਐਕਸੈਪਟ ਕਰਕੇ ਜਿੱਤਾ ਕੇ ਨੰਬਰ 1 ਪਾਲਿਸੀ ਕਿਹੜੀ ਹੈ ਨੰਬਰਸ ਵਿੱਚ ਉੱਥੇ ਭੇਜਿਆ ਤੁਹਾਡੀ ਨੰਬਰ 1 ਪਾਲਿਸੀ ਕਿਹੜੀ ਅੰਚ ਦੇਖੋ ਨੰਬਰ 1 ਸਾਡੀ ਜਿਹੜੀ ਫੋਰਨ ਪਾਲਿਸੀ ਹੈਗੀ ਹੈ ਉਹ ਨੰਬਰ 1 ਤੇ ਹੈਗੀ ਹੈ ਜੇ GST ਲੈ ਕੇ ਆਂਦਾ ਉਹ ਨੰਬਰ 1 ਤੇ ਹੈਗੀ ਹੈ ਜੇ ਅਸੀਂ ਨੋਟਬੰਦੀ ਕੀਤੀ ਸੀ ਉਹ ਵੀ ਨੰਬਰ 1 ਤੇ ਹੈਗੀ ਹੈ ਤਾਂ ਹੀ ਸਾਨੂੰ ਲੋਕਾਂ ਨੇ ਐਕਸੈਪਟ ਕਰਕੇ ਦੁਬਾਰਾ ਬਹੁਮਤ ਲੈ ਕੇ ਦਿੱਤਾ ਨੋਟਬੰਦੀ ਦੀ ਵਰੇਗੰਢ ਕਿਉਂ ਨਹੀਂ ਮਨਾਉਂਦੇ ਫਿਰ ਆਪਾਂ ਹਰਿਆਣਾ ਦੇ ਵਿੱਚ ਕੰਪੇਨ ਵੀ ਕੀਤੀ ਹੈ ਤੁਹਾਡੀ ਪਾਰਟੀ ਵੀ ਉੱਥੇ ਉਤਰੀ ਰਹੀ ਹੈਗੀ ਹੈ ਅਰਜੀਤ ਦਰਬ ਸਾਹਿਬ ਹਰਿਆਣਾ ਦੇ ਵਿੱਚ ਕਿਹੜਾ ਏਜੰਡਾ ਜਿਹੜਾ ਕੰਮ ਨਹੀਂ ਕੀਤਾ ਦੇਖੋ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਜਿਹੜਾ ਲੋਕਤੰਤਰ ਦਾ ਕੰਮ ਕੀਤਾ ਜਿਹੜਾ ਬਹੁਸੰਖਿਅਕਵਾਦ ਦੀ ਪੋਲਿਟਿਕਸ ਕਰਨ ਦੀ ਕੋਸ਼ਿਸ਼ ਕੀਤੀ ਜਾਤੀ ਦੇ ਆਧਾਰ 'ਤੇ ਸਮਾਜ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਲਿੰਚਿੰਗ ਦੀ ਘਟਨਾਵਾਂ ਮੇਵਾਦ ਦੇ ਏਰੀਏ ਦੇ ਵਿੱਚ ਹੋਈਆਂ ਧਨਤੰਤਰ ਜਿਹੜਾ ਹੋਇਆ ਅਤੇ ਬੇਰੁਜ਼ਗਾਰੀ ਜਿੱਥੇ ਤੱਕ ਪਹੁੰਚ ਗਈ ਹਰਿਆਣਾ ਪੂਰੇ ਦੇਸ਼ ਦੇ ਟੋਪ 'ਤੇ ਸੀਗੀ ਇਹ ਜਿਹੜੇ ਮੁੱਦੇ ਸੀ ਇਹਨਾਂ ਦੇ ਜਵਾਬ ਬੀਜੇਪੀ ਨਹੀਂ ਦੇ ਸਕੀ ਅਤੇ ਬੀਜੇਪੀ ਨੇ ਕੀਤਾ ਕੀ ਜਿਹੜਾ 370 ਦੀ ਗੱਲ ਕੀਤੀ ਜਾ ਰਹੀ ਹੈ ਮੋਦੀ ਸਾਹਿਬ ਨੇ ਅਸੈਂਬਲੀ ਇਲੈਕਸ਼ਨ 'ਚ ਪੂਰੇ ਇਲੈਕਸ਼ਨ ਦੇ ਵਿੱਚ 370 ਕੀਤੀ ਹਰਿਆਣਾ ਦੇ ਲੋਕਾਂ ਨੇ ਜਿਹੜੇ ਇੱਥੇ ਕਹਿੰਦੇ 75 ਸੀਟਾਂ ਆਉਣਗੀਆਂ ਸਾਨੂੰ ਕੋਈ ਜਵਾਬ ਨਹੀਂ ਸਾਡੇ ਸਾਹਮਣੇ ਕੋਈ ਨਹੀਂ ਗਾ ਉੱਥੇ ਤੁਲ ਚਟਾਤੀ 40 ਦੇ ਲਿਆ ਦੇ ਮੈਨੂੰ ਇੱਕ ਸਵਾਲ ਵੈਸੇ ਕਰਨਾ ਪੈ ਰਿਹਾ ਗੁਰਦਾਰਾ ਸਾਹਿਬ ਬੜੇ ਅੰਕੜੇ ਤੁਹਾਡੇ ਕੋਲ ਉੱਥੇ ਜਵਾਨ ਬਹੁਤ ਹੈ ਫੌਜ ਦੇ ਵਿੱਚ ਹਰਿਆਣਾ ਦੇ ਵਿੱਚ ਅਤੇ ਜਦੋਂ ਰਾਸ਼ਟਰਵਾਦ ਦਾ ਏਜੰਡਾ ਉੱਥੇ ਲੈ ਕੇ ਜਾਇਆ ਜਾਂਦਾ ਫਿਰ ਹਰਿਆਣਾ ਨੇ ਜਵਾਬ ਕਿਉਂ ਨਹੀਂ ਦਿੱਤਾ ਫਿਰ ਇਸ ਕਰਕੇ ਨਹੀਂ ਦਿੱਤਾ ਕਿ ਜਿਹੜਾ ਜੁੱਠਾ ਰਾਸ਼ਟਰਵਾਦ ਹੈ ਉਹ ਜੀਵਨ ਦੇ ਜਿਹੜੇ ਗੰਭੀਰ ਅਤੇ ਸਿੱਧੇ ਸਵਾਲ ਨੇ ਰੁਜ਼ਗਾਰ ਰੋਟੀ ਕਿਸਾਨੀ ਦੀ ਹਾਲਤ ਠੀਕ ਹੋਵੇ ਬੱਚਿਆਂ ਦੇ ਕੋਲ ਪੜ੍ਹਾਈ ਹੋਵੇ ਉਸ ਤੋਂ ਵੱਡਾ ਨਹੀਂ ਹੁੰਦਾ ਇਹ ਜਿਹੜੇ ਸੈਂਸ ਹੈ ਰਾਸ਼ਟਰਵਾਦ ਦੀ ਇਹ ਸੈਂਸ ਕੰਮ ਕਰ ਸਕਦੀ ਹੈ ਜੇ ਤੁਹਾਡੇ ਬਾਕੀ ਸਾਰਾ ਕੁਝ ਠੀਕ ਹੋਵੇ ਅਤੇ ਰਾਸ਼ਟਰਵਾਦ ਵੀ ਕਿਹੜਾ ਹਰਿਆਣਾ ਹੋਵੇ ਜਾਂ ਦੇਸ਼ ਹੋਵੇ ਉਸ ਰਾਸ਼ਟਰਵਾਦ ਨੂੰ ਮੰਨਦਾ ਜਿਹੜੇ ਛੋਟੇ ਛੋਟੇ ਰਾਸ਼ਟਰੀਅਤਾਵਾਂ ਨੇ ਪੰਜਾਬੀ ਹੈ ਬੰਗਾਲੀ ਤਮਿਲ ਇਹਨਾਂ ਦਾ ਸਾਰਿਆਂ ਦਾ ਸਨਮਾਨ ਕਰਦਾ ਹੋਵੇ ਇਸ ਰਾਸ਼ਟਰੀਅਤਾ ਨੂੰ ਇੰਡੀਆ ਨਹੀਂ ਮੰਨ ਸਕਦਾ ਜ਼ਮੀਨ ਨਾਲ ਜੁੜੇ ਮੁੱਦਿਆਂ ਤੇ ਵਾਪਸ ਹੋਣਾ ਪਊਗਾ ਹੁਣ ਪੋਲਿਟਿਕਸ ਪਊਗਾ ਹਰਿਆਣਾ ਬਿਲਕੁਲ ਸਿੱਧਾ ਐਗਜ਼ਾਮਪਲ ਹੈ ਪੂਰੇ ਦੇਸ਼ ਦੇ ਵਿੱਚ ਜਿਹੜਾ 71% ਏਰੀਏ ਦੇ ਵਿੱਚ ਰਾਜ ਕਰਦੇ ਸੀ ਅਸੈਂਬਲੀਆਂ 'ਚ 40% ਤੇ ਆ ਗਏ ਨੇ ਉਹ ਇਹਦਾ ਸੰਕੇਤ ਹੈ ਠੀਕ ਹੈ ਸੰਕੇਤ ਹੈ ਇੱਕ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਇਸ ਸੰਕੇਤ ਨੂੰ ਸਿਆਸਤ ਕਿੰਨਾ ਸਮਝਦੀ ਹੈ ਕੀ ਹੈ ਅਸੀਂ ਸਿਆਸਤ ਨੂੰ ਸਵਾਲ ਇਸ ਲਈ ਕਰਦੇ ਹੈਗੇ ਕਿ ਸਿਆਸਤ ਨੂੰ ਯਾਦ ਰਵੇ ਕਿ ਜਨਤਾ ਚਾਹੁੰਦੀ ਕੀ ਹੈ ਕੀ ਹੈ ਜਦੋਂ ਸਿਆਸਤ ਨੂੰ ਯਾਦ ਕਰਾਉਣਾ ਹੁੰਦਾ ਫਿਰ ਸਿਆਸਤ ਨੂੰ ਸੱਦਣਾ ਪੈਂਦਾ ਅਤੇ ਫਿਰ ਇਹ ਸਵਾਲ ਪੁੱਛਣਾ ਪੈਂਦਾ ਕਿ ਹੁਣ ਮੋਦੀ ਮੈਜਿਕ ਅਤੇ ਮੁਮਕਨ ਦੀ ਪਰਿਭਾਸ਼ਾ NDA ਕਿਸ ਤਰੀਕੇ ਨਾਲ ਸਮਝਦੀ ਹੈਗੀ ਬ੍ਰੇਕ ਤੋਂ ਵਾਪਸ ਆ ਕੇ ਪੁੱਛੂੰਗਾ ਜ਼ਰੂਰ ਇਹ ਸਵਾਲ ਇੱਕੋ ਹੀ ਪੁੱਛ ਰਿਹਾ 11 ਮਹੀਨੇ ਵਿੱਚ ਦੇਸ਼ ਦੇ ਸਿਆਸੀ ਨਕਸ਼ੇ ਵਿੱਚ ਆਇਆ ਬਦਲਾਅ ਕੀ ਇਸ਼ਾਰਾ ਕਰ ਰਿਹਾ ਹੈਗਾ ਕਿੰਗਰਾ ਸਾਹਿਬ ਮੋਦੀ ਮੈਜਿਕ ਅਤੇ ਮੋਦੀ ਹੈ ਤੋਂ ਮੁਮਕਿਨ ਹੈ ਇਸ ਦੀ ਪਰਿਭਾਸ਼ਾ ਨੂੰ ਹੁਣ ਕਾਂਗਰਸ ਕਿਸ ਨਜ਼ਰੀਆ ਨਾਲ ਸਮਝਦੀ ਹੈ ਤੁਸੀਂ ਵਿਰੋਧੀ ਧਿਰ ਹੋ ਪਰ ਸਵਾਲ ਇਹ ਹੈਗਾ ਤੁਹਾਡਾ ਕੋਈ ਮੈਜਿਕ ਹਜੇ ਵੀ ਅਸਰ ਨਹੀਂ ਕਰ ਰਿਹਾ ਨਹੀਂ ਤੁਹਾਨੂੰ ਐਵੇਂ ਲੱਗਦਾ ਹੈਗਾ ਤੁਸੀਂ ਆਪ ਮੈਂ ਤੁਹਾਨੂੰ ਪਿਛਲੀ ਵਾਰੀ ਵੀ ਕਹਿ ਕੇ ਹਟਿਆਂਗਾ ਜਿਹੜੀਆਂ ਤੁਸੀਂ ਆ ਕੌਣ ਰਿਹਾ ਜੇ ਜਾ ਰਹੀ ਹੈ ਬੀਜੇਪੀ ਸਵਾਲ ਤੇ ਹੀ ਹੈ ਸਵਾਲ ਤੇ ਹੀ ਹੈ ਅੱਛਾ ਦੂਜੀ ਗੱਲ ਤੁਸੀਂ ਨਹੀਂ ਆ ਰਹੇ ਅੱਜ ਦੀ ਤਰੀਕ ਵਿੱਚ ਤੁਸੀਂ ਵੇਖੋ ਧਿਆਨ ਨਾਲ ਅੰਕੜੇ ਵੇਖੋ ਆ ਰਹੇ ਹੈ ਔਰ
और असी लंबा समा इत्थे रहे हैं इस करके एडा संस्था नहीं एडी छेती जांदी हुंदी। दूजी गल तुहानूं मैं दस दांगा जिहड़ी NDA है नैशनल डेमोक्रेटिक अलायंस है की ये वाकई डेमोक्रेटिक अलायंस है? ये तो बंदे नूं बुला के ते डरा लैंदे वी तैनूं CBI तों फसा देंगे, इधर कर देंगे, उधर कर देंगे, तू जा साडे नाल खड़। अगला कहिंदा खड़ गया, जिते माड़ा जिहा डर चक्किया जांदा उहदे उह पासे हो जांदा, खतम होई गल। और इन्हां तों वेखो जे फर्ज कर लो मैं एक सपेरा हां ते मेरे कोले सप्प हैगे आ, एक होर सपेरा उह वी उहदे कोले सप्प हैगे, उह दूजे तों इक दूजे किवें डरनगे? सो इस करके जिहड़े बंदे जिहड़े आपदे आप नूं समझदे ने कि असीं ऐ डरा लांगे, ਉਹ ਉਹੀ ਆਈਡੀਓਲੋਜੀ ਵਾਲੇ ਬੰਦੇ ਕਹਿੰਦੇ ਕਿੱਥੋਂ ਡਰਾ ਲਓਗੇ ਸਾਨੂੰ। ਦੂਜੀ ਰੀਜਨਲਿਜ਼ਮ ਜਿਹੜਾ ਹੈ ਨਾ ਉਹਦੀ ਜਿਹੜੀ ਇੱਜ਼ਤ ਕਰਨੀ ਹੈ ਨਾ ਉਹ ਬਹੁਤ ਜ਼ਰੂਰੀ ਹੈ। ਦੇਖੋ ਕੋਈ ਵੀ ਤੁਸੀਂ ਕਹਿ ਲਓ ਜਿਹੜਾ ਭਾਰਤ ਇੱਕ ਫੁਲਵਾੜੀ ਹੈ ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਕਲਚਰਸ ਹੈ, ਤਰ੍ਹਾਂ ਤਰ੍ਹਾਂ ਦੀਆਂ ਜ਼ਬਾਨਾਂ ਹੈ, ਤਰ੍ਹਾਂ ਤਰ੍ਹਾਂ ਦੇ ਧਰਮ ਹੈ, ਤਰ੍ਹਾਂ ਤਰ੍ਹਾਂ ਦੇ ਲੋਕ ਹੈ, ਤਰ੍ਹਾਂ ਤਰ੍ਹਾਂ ਦੇ ਪਹਿਰਾਵੇ ਹੈ। ਤੁਸੀਂ ਨਹੀਂ ਕਿ GST ਨਹੀਂ ਹੈ ਕਿ ਸਾਰੀ ਦੁਨੀਆ ਇੱਕੋ ਜਿਹੇ ਪਹਿਰਾਵੇ ਪਾਵੇ, ਸਾਰੀ ਦੁਨੀਆ ਇੱਕੋ ਜਿਹੀ ਬੋਲੀ ਬੋਲੇ। ਯਾਨੀ ਕਿ ਕਾਂਗਰਸ ਤੇ UPA ਨੂੰ ਸਮਝ ਆ ਚੁੱਕਿਆ ਹੈ ਕਿ ਰੀਜਨਲਿਜ਼ਮ ਹੈ ਜਿਹੜੀ ਉਹਦੀ ਇੱਜ਼ਤ ਕਰਨੀ ਪਊਗੀ, ਬਿਲਕੁਲ ਕਰਨੀ ਪਏਗੀ। ਰੀਜਨਲਿਜ਼ਮ ਜਿਹੜਾ ਜਿਹੜਾ ਰੀਜਨ ਹੈ ਨਾ, ਜਦ ਦੇਖੋ ਇੱਕ ਕਲਚਰ ਹੈ ਉਹਦੇ ਨਾਲ ਲੋਕ ਸਭ ਤੋਂ ਪਹਿਲਾਂ ਕਲਚਰ ਨਾਲ ਜੁੜਦੇ ਹੈ ਲੋਕ, ਕਿਉਂਕਿ ਕਲਚਰ ਜਿਹੜੀ ਹੈ ਉਹ ਇਨ ਸਿਚੂ ਡਿਵੈਲਪ ਹੁੰਦੀ ਹੈ, ਧਰਮ ਉਹ ਤੋਂ ਬਾਅਦ ਆਉਂਦਾ ਔਰ ਬਾਹਰੋਂ ਆਉਂਦਾ। ਧਰਮ ਇੱਕ ਸੈਕੰਡਰੀ ਚੀਜ਼ ਹੈ, ਕਲਚਰ ਨਾਲ ਲੋਕ ਜ਼ਿਆਦਾ ਅਫਿਨਿਟੀ ਸ਼ੋਅ ਕਰਦੇ ਹੈ। ਇਸ ਕਰਕੇ ਤੁਹਾਨੂੰ ਸਤਿਕਾਰ ਕਰਨਾ ਪਏਗਾ। ਇੱਕੋ ਦੇਸ਼ 'ਚ ਇੱਕ GST ਲਾਤਾ, ਓਕੇ ਮੰਨ ਲਿਆ। ਇੱਕੋ ਦੇਸ਼ 'ਚ ਇੱਕ ਭਾਸ਼ਾ ਲਾ ਦੇਵਾਂਗੇ, ਇਹ ਕਿਵੇਂ ਲਾ ਦਿਓਗੇ? ਇੱਕੋ ਦੇਸ਼ ਦੇ ਵਿੱਚ ਧਰਮ ਲਾ ਦੇਵਾਂਗੇ, ਕਿਵੇਂ ਲਾ ਦਿਓਗੇ? ਇੱਕੋ ਦੇਸ਼ ਦੇ ਪਹਿਰਾਵਾ ਲਾ ਦੇਵਾਂਗੇ, ਕਿਵੇਂ ਲਾ ਦਿਓਗੇ? ਇਹ ਕਹਿਣਾ ਬਹੁਤ ਸੌਖਾ ਹੈ, ਇਹ GST ਨਹੀਂ ਹੈ, 2x4 ਨਹੀਂ ਹੈ, ਇਹ 2x6 ਵੀ ਹੋ ਸਕਦੇ ਹੈ ਤੇ 2x3 ਵੀ ਹੋ ਸਕਦੇ। ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕੇਂਦਰ ਸਾਹਿਬ ਕਿ ਸੋਸ਼ਲ ਕਲਚਰ ਦੇ ਵਿੱਚ ਸੋਸ਼ਲ ਫੈਬਰਿਕ ਨੂੰ ਸੱਟ ਮਾਰਨ ਦੀ ਕੋਸ਼ਿਸ਼ ਹੈ? ਬਿਲਕੁਲ, ਜਿੱਥੇ ਤੁਸੀਂ ਸੋਸ਼ਲ ਫੈਬਰਿਕ ਨੂੰ ਟੱਚ ਕਰੋਗੇ, ਲੋਕਾਂ ਨੇ ਪਹਿਲਾਂ ਵੀ ਕਰਕੇ ਵੇਖਿਆ, ਇਹ ਦੂਜੀਆਂ ਪਾਰਟੀਆਂ ਨੇ ਵੀ ਕਰਕੇ ਵੇਖਿਆ, ਉਹਦਾ ਜਵਾਬ ਬੜਾ ਖਤਰਨਾਕ ਆਇਆ। ਤੁਸੀਂ ਅੱਜ ਕਹੋਗੇ ਪੰਜਾਬ 'ਚ ਹਿੰਦੀ ਲਾਗੂ ਕਰ ਦਿਆਂਗੇ, ਇਹਨਾਂ ਨੂੰ ਕਹੋ BJP ਨੂੰ ਦੇਣ ਬਿਆਨ, ਫਿਰ ਦੇਖ ਲੈਣ ਇਲੈਕਸ਼ਨ ਲੜਕੇ, ਉਸ ਤੋਂ ਬਾਅਦ ਖਤਮ ਗੱਲ। ਇਸੇ ਤਰ੍ਹਾਂ ਤੁਸੀਂ ਕਹੋ ਤਾਮਿਲਨਾਡੂ 'ਚ ਵੀ ਲਾ ਦਿਆਂਗੇ ਹਿੰਦੀ ਲਾਗੂ ਕਰ ਦਿਆਂਗੇ, ਕਰਕੇ ਦੇਖ ਲੈਣ। ਠੀਕ ਹੈ, ਇਹ ਗੱਲਾਂ ਜਿਹੜੀਆਂ ਨੇ ਇਹ ਐਨਡੀ ਨੂੰ ਲੈ ਡੁੱਬਣ ਗਈਆਂ ਔਰ ਲੈ ਡੁੱਬੀਆਂ। ਪ੍ਰਸਮ ਜੀ ਸਿੰਘ, ਜਿਹੜਾ ਗੱਲ ਜਿਹੜਾ ਸਵਾਲ ਇਹਨਾਂ ਚੁੱਕਿਆ ਹੈਗਾ, ਸੋਸ਼ਲ ਫੈਬਰਿਕ 'ਤੇ ਜਿਹੜਾ ਹਮਲਾ ਕਰੂਗਾ ਉਸਦਾ ਨੁਕਸਾਨ ਇੱਦਾਂ ਹੀ ਹੋਊਗਾ। ਹਾਂ, ਇਹਦੋਂ ਪਹਿਲਾਂ ਮੈਂ ਜਿਹੜੇ ਪਿੱਛੇ ਡਿਸਕਸ਼ਨ ਹੋਈ ਨਿੱਕੀਆਂ ਨਿੱਕੀਆਂ ਦੋ ਗੱਲਾਂ ਦਾ ਜਵਾਬ, ਇੱਕ ਤਾਂ ਜਿਹੜਾ ਕਹਿੰਦੇ ਸੀ ਕਿ ਸੈਕੂਲਰ ਇਹ ਸਾਡਾ ਆ ਅਤੇ ਉਹ ਉਹਨਾਂ ਨੇ ਪੜ੍ਹ ਕੇ ਸੁਣਾਇਆ ਗੁਦਾਰਾ ਜੀ ਨੇ, ਇਸ ਵੇਲੇ ਭਾਰਤ ਦੇ ਵਿੱਚ ਜੇ ਕੋਈ ਸੈਕੂਲਰ ਡੈਫੀਨੇਸ਼ਨ ਰਹਿ ਗਈ ਉਹ ਆ ਰਾਜਨੀਤਿਕ ਸੱਤਾ। ਰਾਜਨੀਤਿਕ ਸੱਤਾ ਹੀ ਇੱਕ ਸੈਕੂਲਰ ਏਜੰਡਾ ਰਹਿ ਗਿਆ, ਬਾਕੀ ਸਾਰੇ ਜਿਸ ਤਰ੍ਹਾਂ ਮਰਜ਼ੀ, ਮਤਲਬ ਉਹ ਐਂਡ ਉਹ ਹੈਗਾ। ਇੱਕ ਬੜੀ ਨਵੀਂ ਦੁਖਦਾਈ ਪਰਿਭਾਸ਼ਾ ਹੈਗੀ ਹੈ ਜਿਹੜੀ ਕਾਨਸਟੀਟਿਊਸ਼ਨ 'ਚ ਲਿਖਿਆ ਹੋਇਆ, ਸੈਕੂਲਰਿਜ਼ਮ ਉਹਦੀ ਕੋਈ ਕਿਸੇ ਨੂੰ ਪਰਵਾਹ ਨਹੀਂ ਹੈ। ਇਹ ਕਹਿੰਦੇ ਕਿ ਸੱਪ ਜਿਹੜੇ ਆ ਦੋ ਸਪੇਰੇ ਆ, ਮੈਂ ਕਹਿੰਦਾ ਪੰਜਾਬੀ ਦੀ ਕਹਾਣੀ ਹੈ, ਸੱਪ ਨੂੰ ਸੱਪ ਲੜੇ ਅਤੇ ਜ਼ਹਿਰ ਕਿਹਨੂੰ ਚੜੇ। ਪਰ ਮੈਂ ਇੱਥੇ ਕਹਿੰਦਾ ਕਿ ਉਹ ਕਹਾਣ ਹੁਣ ਉਲਟੀ ਅਖਾਣ ਉਲਟੀ ਬਣੀ ਹੋਈ ਹੈ। ਜਿਹੜਾ ਜ਼ਹਿਰੀਲਾ ਖੜੱਪਾ ਸੱਪ ਆ ਨਾ, ਜਿਹੜਾ ਉਹ ਇੱਕ ਸਧਾਰਨ ਸੱਪ ਨੂੰ, ਜਿਹੜਾ ਜ਼ਹਿਰੀਲਾ ਨਹੀਂ ਹੁੰਦਾ, ਜ਼ਿਆਦਾਤਰ ਨਹੀਂ ਜ਼ਹਿਰੀਲੇ ਹੁੰਦੇ, ਉਹਨੂੰ ਜੇ ਲੜੂਗਾ ਤਾਂ ਉਹਨੂੰ ਜ਼ਹਿਰ ਚੜੂਗੀ। ਜੋ ਹਿੰਦੂ ਰਾਸ਼ਟਰ ਦਾ ਏਜੰਡਾ ਆ ਉਹ ਖੜੱਪਾ ਸੱਪ ਆ, ਉਹ ਜ਼ਹਿਰ ਚੜਾਉਂਦਾ। ਔਰ ਤੁਸੀਂ ਦੇਖਿਓ NRC ਕੀ ਆ ਬਈ, ਬਾਈ ਦਾ ਵੇ ਮੈਨੂੰ ਇਹ ਦੱਸੋ, ਸਾਡੇ ਤੁਸੀਂ ਵਿੱਚੇ CJI ਵਿੱਚੇ ਮਨਮੋਹਨ ਸਿੰਘ ਵੀ ਦੱਬੀ ਜਵਾਨ ਦੇ ਵਿੱਚ ਕਿ ਇਹ ਤਾਂ ਚਾਹੀਦਾ ਸੀ ਰਜਿਸਟਰ 'ਤੇ, NRC ਨੈਸ਼ਨਲ ਰਜਿਸਟਰ ਆਫ ਸਿਟੀਜ਼ਨ ਚਾਹੀਦਾ ਸੀਗਾ। ਤੁਸੀਂ ਜਿਹੜੇ ਬੰਦਿਆਂ ਕੋਲ ਵੋਟਰ ਆ, ਨੌਕਰੀਆਂ ਕਰਦੇ, 30-30 ਸਾਲ ਜਾ ਕੇ ਡਿਫੈਂਸ ਦੇ ਵਿੱਚ ਵੀ ਨੌਕਰੀ ਕਰ ਰਹੀ, ਪੈਨਸ਼ਨ ਆਇਆ, ਉਹ ਜੀ ਉੱਥੇ ਦੇ ਵਸਨੀਕ ਨਹੀਂ ਹੈਗੇ, ਇਹ ਫਿਰ ਆਪਣਾ ਇਸ ਗੱਲ ਦਾ ਦੱਸੇ ਜਵਾਬ ਦੇਵੇ ਵੀ ਤੁਸੀਂ ਕਿਵੇਂ ਭਰਤੀਆਂ ਕੀਤੀਆਂ ਸੀ। GST ਦੀ ਤਾਂ ਕਾਂਗਰਸ ਵੀ ਸਪੋਰਟ ਕਰਦੀ ਰਹੀ ਹੈ। ਹਾਂ ਬਿਲਕੁਲ ਕਰਦੀ ਰਹੀ ਆ, ਉਹ ਭਾਵੇਂ ਕਿ ਹੁਣ ਇੱਕ ਬਹਾਨਾ, ਭਾਵੇਂ GST ਹੈ, ਭਾਵੇਂ NRC ਆ, ਪਿੱਛੇ ਜੇ ਮਨਮੋਹਨ ਦੇ ਵਿੱਤ ਮੰਤਰੀ ਕਰਦੇ ਰਹੇ ਆ, ਪਹਿਲਾਂ ਬਹੁਤ ਠੋਕ ਠੋਕ ਕੇ ਕਹਿੰਦੇ ਰਹੇ, ਹੱਕ 'ਚ ਬਿਆਨ ਆਏ ਹੁਣ ਕਦੇ ਪੈਸੇ ਨਹੀਂ ਆ ਰਹੇ ਸਾਡੇ ਕੋਲ। ਇਸੇ ਕਰਕੇ ਕਹਿ ਰਹੇ ਨਾ, ਦੋਵੇਂ ਸਪੇਰੇ ਆ ਵੀ ਅਸੀਂ ਨਹੀਂ ਡਰਦੇ, ਅਸੀਂ ਵੀ ਸੱਪਾਂ ਵਾਲੇ ਆ, ਪਰ ਤੁਹਾਡੇ ਜਿਹੜੇ ਸੱਪ ਆ ਉਹਨਾਂ ਦੇ ਦੰਦ ਕੱਢੇ ਹੋਏ ਐਵੇਂ ਹੀ ਹੈਗੇ ਆ, ਅਸਲੀ ਸੱਪ ਦੰਦਾਂ ਵਾਲੇ BJP ਕੋਲ ਹੀ ਆ, ਜਿਹੜਾ ਐਨ ਜ਼ਹਿਰ ਪੂਰੀ ਸਮਾਜ ਦੇ ਵਿੱਚ ਭਰ ਰਹੇ ਆ ਔਰ ਲੋਕਾਂ ਨੂੰ ਡਰਾ ਰਹੇ ਆ, ਧਮਕਾ ਰਿਹਾ। ਔਰ ED ਔਰ ਏਜੰਸੀਆਂ ਜਿਹੜੀਆਂ IB ਜਾਂ ਹੋਰ ਜਿਹੜੀ ਸੈਂਟਰਲ ਏਜੰਸੀਆਂ ਅਲੱਗ ਅਲੱਗ ਹੈਗੀਆਂ ਆ, ਕਰਪਸ਼ਨ ਜਿਹੜੀ ਏਜੰਸੀ ਅਗੇਂਸਟ ਕਰਪਸ਼ਨ ਜਿਹੜੀਆਂ ਹੈਗੀਆਂ, ਉਹਨੂੰ ਇੰਨੇ ਵੱਡੇ ਪੱਧਰ 'ਤੇ ਸਿੱਧਾ ਸਿੱਧਾ ਧਮਕੀਆਂ ਦੇ ਤੌਰ 'ਤੇ ਯੂਜ਼ ਕੀਤਾ ਜਾ ਰਿਹਾ। ਅੱਜ ਜਿਹੜਾ ਚਿਦੰਬਰਮ ਦਾ ਬਿਆਨ ਹੈ ਉਹ ਬੜਾ ਮੈਨੂੰ ਮਤਲਬ ਦੁਖਦਾਈ ਬਿਆਨ ਆ, ਉਹ ਕਹਿੰਦਾ ਮੈਂ ਰੰਗਾ ਬਿੱਲਾ ਆ, ਮੈਨੂੰ 90 ਦਿਨ ਹੋ ਗਏ ਤੁਸੀਂ ਅੰਦਰ ਕੀਤਾ ਹੋਇਆ। ਅਤੇ ਜਾਂ ਤਾਂ ਤੁਸੀਂ ਸਾਰਿਆਂ ਨੂੰ ਇੰਝ ਕਰੋ, ਇੱਕੋ ਜਿਹਾ ਕਰੋ, ਆਪਣੇ ਬੰਦੇ ਵੀ ਲੱਭੋ ਜਿਹੜੇ ਜਿਹੜੇ ਹੈਗੇ ਆ, ਅਮਿਤ ਸ਼ਾਹ ਨੂੰ ਵੀ, ਉਹਦੇ ਮੁੰਡੇ ਦਾ ਜਿਹੜਾ ਕੇਸ ਹੈ ਉਹਨੂੰ ਕਰੋ, ਤੁਸੀਂ ਜਸਟਿਸ ਲੋਇਆ ਦਾ ਕੇਸ ਦਾ ਕੀ ਕੀਤਾ ਉਹਨੂੰ ਇੱਧਰ ਉੱਧਰ ਕਰਤਾ। ਇਸ ਕਰਕੇ ਜੇ ਤੁਸੀਂ ਇਨਸਾਫ ਇਹੋ ਜਿਹਾ ਕਰਨਾ ਤਾਂ ਸਾਰਿਆਂ ਦੇ ਕਰੋ, ਇਹ ਨਹੀਂ ਕਿ ਜਿੱਥੇ ਤੁਹਾਨੂੰ ਅਜੀਤ ਪਵਾਰ ਚਾਹੀਦਾ ਤਾਂ ਉਹਦੇ ਕੇਸ ਬੰਦ ਕਰ ਦਿਓ ਅਤੇ ਉਹਨੂੰ ਡਿਪਟੀ ਚੀਫ ਮਿਨਿਸਟਰ ਵੀ ਬਣਾ ਦਿਓ ਔਰ ਬਾਕੀ ਦਿਆਂ ਨੂੰ ਤੁਸੀਂ ਜਿਹੜੇ ਆ ਬਰਗ ਠੀਕ ਹੈ। ਇਸ ਤਰ੍ਹਾਂ ਇਸ ਕਰਕੇ ਓਵਰਆਲ ਮੇਰਾ ਕਹਿਣਾ ਆ ਕਿ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਨਾ, ਆਉਣ ਵਾਲੇ ਸਮੇਂ 'ਚ ਇੱਕੋ ਲਾਈਨ, ਜੋ NRC ਜਿਹੜੇ ਕਹਿ ਰਹੇ ਆ ਕਿ ਅਸੀਂ ਨੈਸ਼ਨਲ ਰਜਿਸਟਰ ਆਫ ਸਿਟੀਜ਼ਨਸ ਬਣਾਉਣਾ, ਉਹ ਫਾਈਨਲ ਪੂਰੀ ਸਾਡੇ ਦੇਸ਼ ਦੇ ਸਮਾਜ ਦੇ ਅੰਦਰ ਪੂਰੀ ਜ਼ਹਿਰ ਭਰ ਦੂਗੀ, ਤੋੜ ਦੂਗੀ, ਦੇਸ਼ ਨੂੰ ਇਕੱਠਾ ਰੱਖਣਾ ਮੁਸ਼ਕਲ ਹੋ ਜੂਗਾ। ਸਵਾਲ ਯੂਨਿਟੀ ਦਾ ਹੈਗਾ, ਯੂਨਿਟੀ ਦਾ ਸਵਾਲ ਆ ਗਿਆ ਗੁਰਦਾਰਾ ਸਾਹਿਬ।
यूनिटी का सवाल देश में जो उठता तो साढ़े देश के एक वड्डी मूर्ति भी स्थापित की गई यूनिटी के नाते उस यूनिटी के विचाले प्रोफेसर मनजीत सिंह कहते हैं कि गैर बराबरता वाला जो नारा ज गैर बराबरता वाली नीति हैगी है उनका नुकसान एन डी ओ हो रहा तुम इस इतफाक रखते हो देखो जी प्रोफेसर साहब ने गल कही उसके नाल ही गल मैं जोड़ना चाहना जिहड़ा इन्होंने एन आर सी की गल की अमित शाह जो हरियाणा के आया जिन्नी रैलियां आया उन्हें कहा सारे हरियाणा के सारे देश के एन आर सी लागू करा हरियाणा के लोगों ने भी जवाब दिता ये खट्टर साहब भी बयान देंदे रहे वो भी एक बयान देंदे रहे भी जवाब दिता लोगों ने हाँ दूजा ये जो कर जा रहे हैं सिटीजनशिप अमेंडमेंट जो लैके आ रहे हैं उस तो बाद उस तो बाद यूनिटी की मूर्तियां ला के देश में आओगे देश यूनिटी मूर्तियां नहीं बनती लोगों के सपन की यूनिटी लोगों के जोड़े उम्मीदा ने उन्होंने रिस्पोंड करके उन्होंने उच्चा चुक के तो उन्होंने दिलों के दे जुड़ के की जा सकती है ये नहीं हो सकता कि सिटीजनशिप अमेंडमेंट अमेंडमेंट करोगे एन एच ये एन आर सी लैके आओगे 370 जिस तरह खत्म करके कश्मीर को एक पास कट दोगे ये सारे तरीके करके लिंचिंग करोगे उन्होंने सपोर्ट करोगे प्रज्ञा ठाकुर पार्टी रखोगे इन्ना कुछ होने तो बाद भी इस तो बाद कहोगे यूनिटी की स्टैचू लाती तो यूनिटी हो जाएगी ये जी सोच है कि नफरत फैलाओ तो यूनिटी के स्टैचू लाओ तो लोगों के अखा च मिर्चा पाओ कि यूनिटी होगी ये नहीं चलन वाला देश दसना शुरू कर चुके ठीक है भुल्लर साहब एक गल मैं चिदंबरम की जी गल की होर दस दें चिदंबरम की गल तो भी उदाहरण लेना चाहिए चिदंबरम हूँ तो कह रहे मैं रंगा बिल्ला नहीं 90 दिन हो गए मैंने कढ़िया नहीं पर याद करो चिदंबरम ने भी कहे कहे कानून एक्सट्रा ऑर्डिनरी लॉज लैके आया सी ठीक है इस करके इन्होंने भी सीखना चाहिए ठीक कोई दिन सारे नाल आते हैं जो तुम लोगों की गल नहीं सोचते तो जो आपके उत्ते बीतती है उदो पता लगता है चिदंबरम तो भी सीख रहे भी चंगे भुल्लर साहब यह सवाल वैसे तुहाडे लई बड़ा औखा हो गया इस डिबेट एन डी ए नफरत की राजनीति करके नुकसान हो रहा है नहीं नहीं ये सिर्फ इन्हों का अपना सोचना है कि एन डी ए इस चीज़ का नुकसान हो रहा है जिनी नफरत पिछले सरकार ने जा मैं कहूँगा कि जो ही कांग्रेस रही है सीधे तौर पर कहूँगा जिनी नफरत उन्होंने पैदा की समाज के अभी तो कितने नेड़े तेड़े भी है नहीं हो जी गल और असी तो सब का विकास सब गल करते हैं और नफरत वाली गल तो कि तुम दसो कि कर रहे हैं अभी जी गल इधरों की स्वराज पार्टी वाले कह रहे हैं अज ये कितने ने हरियाणा के हरियाणा के प्रधान ने मैं दस दिन किन्ने परसेंट वोट पोल हुई मैं कहना एक गिनती की जा सकती है 5-10 हज़ार वोट जो इन्होंने कितने आ गई होगी तो आ गई होगी जेडे अज आंकड़े दस रहे हैं इस वजह करके सरकार नहीं बनी फलाने वजह करके सरकार नहीं बनी एन सी एन आर सी करके सरकार नहीं बनी मैं कहना तुम अपने आप को संभालो तुम तो बहुत छोटे जो एक मैं कहना लून बराबर भी नहीं चलो इन लून बराबर नहीं है भुल्लर साहब लून बराबर नहीं है पर एक देश के वोटर तो है वोटर है मैं कहना वोटर है लेकिन उत्थे इन्ना वड्डी असैसमेंट्स अपनी ना देन भी सरकार इस करके नहीं साडी सरकार उत्थे आई है सानू लोकां ने बहुमत च उत्थे लेके आंदा है सानू सानू सब तो वड्डी पार्टी हरियाणा दी बना के लेके आंदा है और असीं अज फिर सरकार च साहब जिहड़ा सवाल आ रहा ना बार बार भी एरोगेंस है जिहड़ी उस एरोगेंस करके तो नुकसान केडी एरोगेंस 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 तुहाडी एरोगेंस ते एक सवाल सवाल मैं तुहाडी गल च बोलदा नहीं हुंदा तुसीं आपा पुल साहब एरोगेंस दा सवाल अकाली दल भी चक चुक्या है क्या वो अकाली दल दी मजबूरी भी हैगी है कि अकाली दल सवाल चुक के पिछे हट पिछे हट रहा है ते तुहानूं तुहानूं शायद शिवसेना भी अकाली दल वांगू लगी टीडीपी भी एक मिनट जी तुसीं टीडीपी इस तरह है जी गल इस तरह है कि किसे टाइम असीं सब तों छोटी पार्टी वजों उभरे सी ठीक है और ओरिजिनल पार्टी जिहड़ियां सीगियां बहुत उपर सीगियां असीं उहनां दे सब तों छोटे भाईवाल सीगे अज साडी पार्टी जिहड़ी है एन डी ए जिहड़ी है वह अज सरकार दे विच है सेंटर दे विच है और मैक्सिमम भारत दे एरिए दे विच है और जिहड़ी ओरिजिनल पार्टी सी उहनूं कितना कितें लगता है कि हुण असीं जिहड़ा हैगा अपनी हिस्सेदारी वध मंगांगे जिहड़ियां कि साडे जिहड़े वर्कर ने उहनां दी आवाज़ उठदी भी है कि साडी हिस्सेदारी वध होणी चाहीदी है और शिवसेना ने पिछली बार जिहड़ी इलैक्शन होई है उहदे विच इह चीज़ वेख भी लई कि नहीं साडी भागीदारी वध बनदी है और इस बार भी वेख ली मुद्दे और जदों तुसीं इलैक्शन जित के आ जांदे हो अगर तुसीं साथ छड्ड के उन्हां नाल जाके लड़दे हो बहि जांदे हो जिन्हां नाल तुहाडे कदी मुद्दे सांझे सीगे ही नहीं तुहाडी विचार नहीं खेतरी ते खेतरी ते रतों एनडीए नूं कोई खतरा है जां नहीं नहीं ऐसा कोई खतरा नहीं हैगा बीजेपी नूं साडे भाईवाल ने जिहड़े साडे भाईवाल ने सानूं तुसीं नकार सकदे हो नकार सकदे हो एक होर छोटा ब्रेक लवांगे ब्रेक तों वापस आवांगे बहुत सारे सवाल आ जिहड़ी देश दी सत्ता दे विच उठदे पए हैगे ते उन्हां दे विच इह सवाल भी हैगा कि खेतरी सियासत दा कौमी धिरां नूं चैलेंज है की है केंद्र ते नज़र किसती है किया
नज़र है जी इतने गल सप्पां की भी आ की है तो मेरा सवाल यह होगा सप तो सारे को है जो वड्डियां पार्टियां है पर बीन तुहाडे हाथ हैगी है तुसीं सोच समझ के बजाउणी है ब्रेक तो वापस आ रहे हैं सवाल एक पूछ रहे हैं सवाल ये पूछ रहे हैं 11 महीने में देश के सियासी नक्शे में आया बदलाव की इशारा कर रहा किंगरा साहब इं जाप रहा है कि जिमें कांग्रेस का हाल एक दौर दे विच होया सीगा वो दौर है जिहड़ा भारतीय जनता पार्टी के भविख के वल भी अगे वधदा पिया नज़र आ रहा है दो गल्लां थोड़ा मैं दस दें एक तो पहले मैं स्टैच की गल कर लैन तो सोशल मीडिया से बहुत लोग अनपढ़ तो अनपढ़ लोग भी पाते हैं कि 3300 करोड़ रुपया लाता अच्छा स्टैचू ऑफ यूनिटी का ना रखे सरदार पटेल का स्टैचर किसी स्टैचू नालों उच्चा है ये कोई दो राय नहीं और सानू माण है कि वह कांग्रेस के नेता सीगे नंबर एक नंबर दो स्टैचू ऑफ लिबर्टी जो अमरीका का है वह अमरीकन ने नहीं बनाया वो फ्रांस की जनता ने अमरीका बना के दिता सी वह अमरीकन ने नहीं बनाया और दूजी गल स्टैचू ऑफ लिबर्टी का कोई फेस नहीं हैगा वह ना तो अमरीका का कोई भूतपूर्व राष्ट्रपति है तो ना ही वह अमरीका का कोई जिहड़ा हैगा वह कोई नेता हैगा वो एक स्टैचू ऑफ लिबर्टी क्योंकि जो अमरीका ने लिबर्टी यूनिटी फ्रटर्निटी की गल की है फ्रांस के लोगों का उन्होंने एसोसीएशन सीगा अंग्रेज़ों नाल लड़ाई सी अंग्रेज़ों के उल्ट अमरीका से उन्होंने बुत बना के दिता यह स्टैचू ऑफ यूनिटी जो असं बनाया इस देखो सरदार पटेल का स्टैचर तुम स्टैचू ला के नहीं बता सकते सरदार पटेल हुणा का स्टैचर इन्ना वड्डा है भारत की सियासत के इतिहास के कि तुम कि वड्डा भी चंद तई भी स्टैचू बना लो वो भी छोटा रहेगा मैं उस डिबेट में नहीं वो भी छोटा रहेगा स्टैचू भी तुरते रहे सो इस करके नहीं नहीं वो भी एदू छोटा रहेगा नहीं तुम भी जाते रहे बुतों वाली सियासत मैं छोड़ो मैं टॉपिक तो भटक जावांगे मैं सवाल यह किया जिवें कांग्रेस का एक दौर के हाल होया सीगा कि भारतीय जनता पार्टी नूं इहो जिहा डर सताना चाहीदा ज नहीं देखो जिहड़ा हंकार जिहड़ा ना जिसके अंतर राज मान सो नरक पाती होवत सवान एक सुखमणी साहब च लिखिया जिस बंदे दे राज दे विच अभिमान आ गया जिस दे मन दे विच राज दा राज पाक डेमोक्रेसी तो बिल्कुल ही नहीं अभिमान हुंदा ईवन राजा महाराजा दे जमाने च वी राज भाग दा अभिमान करन वाले राजे पुंजे ही डिगे है यानी कि सो कदे समय दे विच करो एक समय दे विच तुहानू वी हंकार होया सी ते तुहाडा वी इह हशर होया देखो जी जिहनूं वी करना पौगा ना जिहनूं वी हंकार होया कांग्रेस साहब एडमिट क्यों नहीं करदे तुसीं जे कांग्रेस नूं हंकारी है जे हंकारी हैगे तुसीं वी हंकारी होए सी नहीं जिहदा वी हंकार जे कांग्रेस हंकार करेगी ओहदा वी इही हाल होएगा जो बीजेपी हंकार कर रही दा वी ओही हाल होणा माड़ा हां इह तां हंकार दा हाल माड़ा होणा मैं नहीं कहंदा पोलिटिकल पार्टी कि रसमजीत सिंह एडा हंकार ठीक है एडा हंकार एक मैनूं पोलिटिकल नक्शा समझा दो तुसीं एक नॉर्थ ईस्ट वाला पार्ट हुंदा एक हिंदी बोलते सूबे का हिस्सा आता है जो असी वैसट बंगाल की गल करते हैं केरला की गल करते हैं उदों तो जेडे होने वाली सियासत चलती पी हैगी कांग्रेस के दौर के अज जो दौर हैगा एनडीए का दौर हैगा उस फर्क महसूस हो रहा देखो जिथे तक तो केरला का हैगा आ उन्हों का एक अपना ही मतलब किस्म की राजनीति है लैफ्ट वर्सिज कांग्रेस वो चलते रहे बीजेपी काफ़ी कोशिश अगे इलेक्शन उठे आ रही है हाँ, हाँ, कोशिश कर रहे हैं इनरोड्स करने की पर वेड़ा खुआ दिल्ली भी ड्यू है खुंज गया इन्हों का वेड़ा रही वैसट बंगाल की वो मैं हमने ही जब रात है इतनी मतवाली तो सुबह का आलम क्या होगा आ मिड टर्म तिना इलेक्शन आ गए तिना च ही हार गए दोवे च टी एम सी पहली बारी जीती है तिना चो तो ये ठीक है कि जी राजी पार्टी आ चलो उन्होंने इनफ्लुएंस हों सारा कुछ हों पर बावजूद भी तिना चो ही जित जाना यह साफ साफ जवाब है कि रीजनल पार्टियां आने वाले समय से किधर न तैयारी करी फिर और वैसट बंगाल का रीजनल पार्टियां हजे खत्म नहीं हुई खत्म मैं कि तकड़िया होकर निकल कारण तकड़िया होकर निकल कि जे जे इस वे उल्टी गिनती बीजेपी की शुरू हो गई है तो उहदा कारण यह हैगा कि इन्होंने दोवे किस्म का केंद्रीकरण इन्ना वड्डे पद्धर ते कीता राजनीतिक सत्ता का और धर्म के नाँ ते उन्हूं स्टेक ला के और दूजा जिहड़ियां आर्थिक शक्तियां का एड्डे वड्डे देश नूं इन्ना केंद्रीकरण सूट ही नहीं करता ये तो सारे का सारा भार अपने सिर ते मोदी जी ने पा लिया और मैनूं सिंपल शब्दों में समझाया करो रसमजीत सिंह कि संघी ढांचे नूं खतरा महसूस हो रहा है पूरी तरह इस लई खेतरी पार्टियां दा वजूद है बिल्कुल यही है मैं यही कहना कि हुण क्योंकि केंद्रीकरण हो गया यही कारण है कि जिहड़े नरेश गुजराल वर्गियां नूं भी चिंता हुई पई है सारियां रीजनल पार्टियां दे कन्न खड़े हो गए और जिहड़ी अपनी कांग्रेस की पार्टी है कितना जाके नहीं दिता उन्होंने जिहड़ा जीएसटी बनता सी हिस्सा ही नहीं दिता सारा पैसा सूबियां तो जाके उत्थे दिल्ली जमा कर लेंगे मगरों लोगों दियां जुत्तियां घसाउंदे रहिंदे तरले मारदे कि साडा पैसा साडे सूबे दा सानू वापस कर दिओ साडियां तनखाहां देणियां औखियां होईयां जिथे रीजनल लिखिया हुंदा है
मैनू लगता इना मैनू एक गल लगती है कि जेडे लास्ट दो साल रह जाने ना बी एनडीए दे अति औखे होने इन्होंने इन्हों लगन लग जाना कि गलों लाने की किस तरह कोई कोई भी सरकार लै लो साडे को नहीं चलती हालत मैं ਸੰਗੀ ਢਾਂਚੇ ਦੇ ਨਾਲ ਨਾਲ ਜਿਹੜਾ ਤੁਸੀਂ ਤੰਗੀ ਢਾਂਚਾ ਖੜਾ ਕਰਤਾ ਹੈਗਾ ਉਹਦੇ ਕਰਕੇ ਤੁਹਾਨੂੰ ਨੁਕਸਾਨ ਹੋ ਰਿਹਾ ਨਹੀਂ ਨਹੀਂ ਮੈਂ ਪ੍ਰੋਫੈਸਰ ਸਾਹਿਬ ਦੀਆਂ ਗੱਲਾਂ ਸੁਣ ਰਿਹਾ ਨੌਕਰੀਆਂ ਜਾ ਰਹੀਆਂ ਬੇਰੋਜ਼ਗਾਰਾਂ ਨੂੰ ਨੌਕਰੀਆਂ ਮਿਲਦੀਆਂ ਨਹੀਂ ਪਈਆਂ ਜਿਹੜੇ ਰੋਜ਼ਗਾਰ ਵਿੱਚ ਉਹਨਾਂ ਨੂੰ ਨੌਕਰੀਆਂ ਜਾ ਰਹੀਆਂ ਹੈਗੀਆਂ ਇਕਨੋਮਿਕ ਜਿਹੜੀ ਸਾਡੀ ਇਕਨੋਮਿਕ ਪਾਲਿਸੀ ਹੈ ਜਿਹੜੀ ਉਹਨਾਂ ਤੇ ਸਵਾਲ ਖੜੇ ਹੋ ਰਹੇ ਆ ਜੀਡੀਪੀ ਸਾਡੀ ਡਾਊਨ ਹੋ ਰਹੀ ਹੈਗੀ ਆ ਕਿ ਕਿੰਨੇ ਕੁ ਮੈਂ ਐਗਜ਼ਾਮਪਲਸ ਦਵਾਂ ਤੁਹਾਨੂੰ ਦੇਖੋ ਮੈਂ ਦੱਸਾਂ ਕਿ ਠੀਕ ਹੈ ਕੁਝ ਚੀਜ਼ਾਂ ਨਹੀਂ ਕਿਸੇ ਫਰੰਟ ਤੇ ਜੋ ਜੀਐਸਟੀ ਆਈ ਹੈ ਜਾਂ ਨੋਟਬੰਦੀ ਆਈ ਹੈ ਉਹਦੇ ਨਾਲ ਥੋੜ੍ਹੀਆਂ ਡੈਮੇਜਿਸ ਹੋਈਆਂ ਕਿਉਂਕਿ ਜਿਹੜਾ ਦੋ ਨੰਬਰ ਦਾ ਸਿਸਟਮ ਸੀ ਉਹਨੂੰ ਕਿਤੇ ਨਾ ਕਿਤੇ ਸੀ ਠੱਲ ਪਾਈ ਹੈ ਔਰ ਜਿਹੜੀ ਇੱਕ ਇਸ਼ੂ ਇੱਥੇ ਚੱਕਿਆ ਗਿਆ ਕਿ ਜੀਐਸਟੀ ਤੋਂ ਬਗੈਰ ਜੀ ਉੱਥੇ ਤਨਖਾਹ ਹੋਣੀ ਮੈਂ ਕਹਿੰਦਾ ਜਿਹੜਾ ਮੇਰੇ ਨਾਲ ਕਾਂਗਰਸ ਬੈਠੇ ਨੇ ਬੜੇ ਹੁੱਬ ਕੇ ਇਹਨਾਂ ਨੇ ਕਿਹਾ 9000 ਕਰੋੜ ਦਾ ਟੈਕਸ ਇਕੱਠਾ ਕਰਨ ਲਈ 1400 ਕਰੋੜ ਦਾ ਟੈਕਸ ਇਕੱਠਾ ਕੀਤਾ ਹੈ ਉਹ ਤਾਂ ਤੁਹਾਡੇ ਕੋਲ ਜਿਹੜਾ ਗ੍ਰਾਫ ਥੱਲੇ ਜਾ ਰਿਹਾ ਟੈਕਸ ਇਕੱਠਾ ਕਰਨ ਦਾ ਉਹ ਤੁਸੀਂ ਦੇਖ ਨਹੀਂ ਰਹੇ ਉਹ ਤਾਂ ਇੱਕ ਬਹਾਨਾ ਵੀ ਲੱਭਦੇ ਪਏ ਨਾਲ ਮੈਂ ਇਸ ਆਰਗੂਮੈਂਟ ਨਾਲ ਸਹਿਮਤ ਹਾਂ ਉਹ ਇੱਕ ਬਹਾਨਾ ਵੀ ਲੱਭਦੇ ਪਏ ਆ ਜਦੋਂ ਮਲਾਜ਼ਮ ਤਨਖਾਹਾਂ ਮੰਗਦੇ ਪਏ ਮਜ਼ਾਰੇ ਕਰਦੇ ਪਏ ਉਹ ਬਹਾਨਾ ਵੀ ਲੱਭਦੇ ਪਏ ਨਾਲ ਬਸ ਬਸ ਉਹ ਚੱਲ ਰਿਹਾ ਹੈ ਨਹੀਂ ਹੈ ਉਹ ਬਹਾਨਾ ਵੀ ਹੈ ਕਾਂਗਰਸ ਬਹਾਨਾ ਲੱਭਦੀ ਹੈ 1000 ਕਰੋੜ ਤੋਂ ਅੱਜ ਜਵਾਬ ਦੇਾਂਗੇ ਅੱਜ 1 ਲੱਖ ਨਹੀਂ ਤੁਸੀਂ 4000 ਕਰੋੜ ਤੇ ਟਿਕੇ ਹੋਏ ਹੋ ਕਾਂਗਰਸ ਸਾਹਿਬ 90 ਕਰੋੜ ਦੇ ਉੱਤੇ ਟੈਕਸ ਆ ਗਿਆ ਰਿਵਰਸ ਲੱਗਾ ਹੋਇਆ ਇਹਨਾਂ ਦਾ 30% ਪਰ ਇਹ ਵੀ ਤੁਹਾਨੂੰ ਮੰਨਣਾ ਪਊਗਾ ਤੁਸੀਂ ਪੰਜਾਬ ਨਾਲ ਵਿਤਕਰਾ ਕਰਦੇ ਪਏ ਹੋ ਕਾਂਗਰਸ ਸਾਹਿਬ ਵਿਤਕਰਾ ਕੌਣ ਕਰ ਰਿਹਾ ਜਿੰਨਾ ਵੱਡਾ ਕਾਂਗਰਸ ਨੇ ਵਿਤਕਰਾ ਕੀਤਾ ਉਸ ਤੋਂ ਵੱਡਾ ਵਿਤਕਰਾ ਕੌਣ ਕਰ ਸਕਦਾ ਬੀਜੇਪੀ ਨਾਨ ਬੀਜੇਪੀ ਸਟੇਟ ਆ ਜਿਹੜੀ ਤੁਸੀਂ ਉੱਥੇ ਵਿਤਕਰਾ ਕਰਦੇ ਪਏ ਕੌਣ ਕਰ ਰਿਹਾ ਵਿਤਕਰਾ ਇਹ ਸਵਾਲ ਹੈ ਮੇਰੀ ਗੱਲ ਸੁਣੋ ਤੁਸੀਂ ਇਹਨਾਂ ਤੋਂ ਸਵਾਏ ਕਿਹੜਾ ਬੰਦਾ ਕਹਿ ਰਿਹਾ ਕਿ ਵਿਤਕਰਾ ਕਰ ਰਹੇ ਕੋਈ ਨਹੀਂ ਕਹਿ ਰਿਹਾ ਸਿਰਫ ਪੰਜਾਬ ਤੋਂ ਸਵਾਏ ਔਰ ਪੰਜਾਬ ਨਾਲ ਜਿੰਨਾ ਵੱਡਾ ਵਿਤਕਰਾ ਕਾਂਗਰਸ ਨੇ ਕੀਤਾ ਹੈ ਕਾਂਗਰਸ ਨੇ ਜੋ ਕਹਾਣ ਕੀਤਾ ਪੰਜਾਬ ਦਾ ਔਰ ਇਹਨਾਂ ਕਰਜ਼ਾ ਜਿਹੜਾ ਸਿਰ ਤੇ ਚੜਾਤਾ ਕਾਂਗਰਸ ਨੇ ਉਹ ਕਿੰਨੇ ਕੀਤਾ ਔਰ ਮੈਂ ਕਹਿੰਦਾ 10 ਸਾਲ ਬਨਮੋਹਨ ਸਿੰਘ ਦੀ ਸਰਕਾਰ ਰਹੀ ਹੈ ਇਹ ਮਾਫ ਕਰਾ ਦਿੰਦੇ 21000 ਕਰੋੜ ਕਿਹਨੇ ਚੜਾਇਆ ਇੱਕ ਬੜੇ ਵੱਡੇ ਇੱਕ ਕਰਨ ਦੇ ਠੀਕ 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 ਅਰਜੀ ਵਿਦਾਰ ਤੁਹਾਡੀ ਸਰਕਾਰ ਨੇ ਜਾਂਦਾ ਹੈ ਚੜਾਇਆ ਲਾਸਟ ਪਰ ਤੁਹਾਡੀ 1500 ਕਰੋੜ 15000 ਕਰੋੜ ਰੁਪਇਆ ਚੋ ਕੈਪਟਨ ਸਾਹਿਬ ਛੱਡ ਕੇ ਗਏ ਸੀ ਠੀਕ ਠੀਕ ਅਰਜੀ ਵਿਦਾਰ ਅਗਰ ਤੁਹਾਨੂੰ ਨਾ ਪਤਾ ਹੈ ਠੀਕ ਠੀਕ ਅਰਜੀ ਵਿਦਾਰ ਸਾਹਿਬ ਜੀ ਇਸ ਪੂਰੇ ਗ੍ਰਾਫ ਡਿੱਗਣ ਦੇ ਵਿੱਚ ਖੁਸ਼ ਕੌਣ ਹੋਵੇ ਜੀ ਮੈਂ ਦੋ ਤਿੰਨ ਗੱਲਾਂ ਤੁਹਾਨੂੰ ਕਹਿਣਾ ਚਾਹਨਾ ਹਾਂ ਹਾਥੀ ਜਿਹੜਾ ਹੈ ਗਰੂਰ ਹੁੰਦੀ ਹੁੰਦਾ ਤਾਕਤ ਵੀ ਹੁੰਦੀ ਹੈ ਬਹੁਤ ਤਾਕਤਵਰ ਹੁੰਦਾ ਜੇ ਉਹਦੇ ਸੁੰਡ ਦੇ ਵਿੱਚ ਚਿੰਟੀ ਘੁਸ ਜੇ ਤੇ ਉਹ ਵੀ ਤੜਫਦਾ ਹੈ ਹਰਿਆਣਾ ਦੇ ਵਿੱਚ ਸਾਨੂੰ ਸਵਰਾਜ ਇੰਡੀਅਨ ਸਿਰਫ 15000 ਵੋਟਾਂ ਆਈਆਂ ਇਹ ਗੱਲ ਠੀਕ ਹੈ ਅਸੀਂ ਕਿਹਾ ਸੀ ਪਹਿਲਾਂ ਅਸੀਂ ਜ਼ੀਰੋ ਹੈਗੇ ਆ ਅਸੀਂ ਕੋਈ ਸਰਕਾਰ ਨਹੀਂ ਬਣਾ ਰਹੇ ਪਰ ਤੁਸੀਂ ਇਹਨਾਂ ਹਾਥੀ ਦੱਸ ਰਹੇ ਆਪ ਨੂੰ ਕਿਹੜੀ ਦੱਸ ਸਰ ਮੇਰੀ ਗੱਲ ਸੁਣ ਲਓ ਅਸੀਂ ਇਹ ਕਿਹਾ ਸੀ ਹਰਿਆਣੇ ਦੇ ਵਿੱਚ ਕੋਈ ਵਿਪਕਸ਼ੀ ਪਾਰਟੀ ਇਹਨਾਂ ਦੇ ਖਿਲਾਫ ਆਵਾਜ਼ ਨਹੀਂ ਉਠਾ ਰਹੀ ਸੀ ਇਹ ਆਵਾਜ਼ ਕਿ ਹਰਿਆਣੇ ਦੇ ਵਿੱਚ ਬੇਰੋਜ਼ਗਾਰੀ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਹੈ ਇਹ ਸਵਾਲ ਤੇ ਕਿਸਾਨਾਂ ਨੂੰ MSP ਨਹੀਂ ਮਿਲੀ ਅਸੀਂ ਚੈਨਲ ਤੇ ਲੋਕਾਂ ਦੇ ਵਿੱਚ ਜਾ ਕੇ ਥਾਂ ਥਾਂ ਇਸ ਸਵਾਲ ਨੂੰ ਸਿਰਫ ਅਸੀਂ ਉਠਾਇਆ ਬਾਕੀ ਕੋਈ ਪਾਰਟੀ ਬੋਲੀ ਨਹੀਂ ਸੀ ਜੇ ਹੁਣ ਹਾਲਤ ਇਹਨਾਂ ਦੀ ਕੀ ਮੈਂ ਨਹੀਂ ਕਹਿ ਰਿਹਾ ਸਾਡੇ ਕਰਕੇ ਹੋਇਆ ਪਰ ਇਹ ਹਾਲਤ ਤੁਹਾਡੇ ਸਾਹਮਣੇ ਕਿਹੜੀਆਂ ਕਿੰਨੀਆਂ ਇਕੱਠੀਆਂ ਹੋ ਗਈਆਂ ਹੁਣ ਹੁਣ ਤਾਂ ਬਹੁਤ ਜ਼ਿਆਦਾ ਹੋ ਗਈਆਂ ਹਾਥੀ ਦੱਸ ਦਿਓ ਕਿਹੜੀਆਂ ਕਿੰਨੀਆਂ ਸਰ ਹੁਣ ਤਾਂ ਬਹੁਤ ਜ਼ਿਆਦਾ ਨੇ ਹੁਣ ਤਾਂ ਜਿਹੜੇ ਇਹਨਾਂ ਨੂੰ 40 ਸੀਟ ਤੇ ਨਿਬੇੜਤਾ ਉਹਨੂੰ ਸਾਰਿਆਂ ਨੂੰ ਇਹ ਤਾਂ ਚਿੰਟੀ ਵੀ ਨਹੀਂ ਸਮਝਦੇ ਨਾ ਕਿ ਇਹਨਾਂ ਦੀ ਹਾਲਤ ਐਸੀ ਬਣ ਗਿਆ ਹੁਣ ਹਾਂ ਹੁਣ ਦੂਜੀ ਗੱਲ ਤੁਹਾਨੂੰ ਮੈਂ ਦੱਸ ਦੇਣਾ ਇਹ 1984 ਹੋਇਆ ਆਪਾਂ ਨੂੰ ਸਾਰਿਆਂ ਨੂੰ ਯਾਦ ਹੈ 2002 ਵੀ ਸਾਨੂੰ ਯਾਦ ਹੈ 2002 ਤੋਂ ਬਾਅਦ NRC ਸਿਟੀਜ਼ਨ ਐਕਟ ਅਮੈਂਡਮੈਂਟ ਫਿਰ 370 ਹਟਾਉਣਾ ਫਿਰ ਉੱਤਰਾਖੰਡ ਦੇ ਵਿੱਚ ਜੋ ਇਹਨਾਂ ਨੇ ਕੀਤਾ ਫਿਰ ਕਰਨਾਟਕ 'ਚ ਕੀਤਾ ਗੋਵਾ ਦੇ ਵਿੱਚ ਕੀਤਾ ਅਤੇ ਮਹਾਰਾਸ਼ਟਰ ਦੇ ਵਿੱਚ ਕੋਸ਼ਿਸ਼ ਕੀਤੀ ਇਹ ਲਗਾਤਾਰ ਉਹ ਗੱਲਾਂ ਨੇ ਜਿਹੜੀਆਂ ਨੇ ਸਬਕ ਕਾਂਗਰਸ ਨੂੰ ਸਿਖਾਇਆ ਅਤੇ ਇਹਨਾਂ ਨੂੰ ਵੀ ਸਿਖਾਏਗੀ ਪਰ ਇੱਕੋ ਹੀ ਗੱਲ ਚੰਗੀ ਹੈ ਭੁੱਲਰ ਸਾਹਿਬ ਦੀ ਗੱਲ ਸੁਣ ਕੇ ਵਾਰ ਵਾਰ ਮੈਨੂੰ ਯਾਦ ਆ ਰਿਹਾ ਜਦੋਂ ਸੱਤਾ ਦੇ ਵਿੱਚ ਮਦਮਸਤ ਗਰੂਰ ਤੋਂ ਭਰੇ ਹੋਏ ਲੋਕ ਜੇ ਚੇਤਨ ਨਾਲ ਲੋਕਾਂ ਦੀ ਗੱਲ ਸੁਣ ਕੇ ਇਹ ਕਹਿਣ ਲਈ ਕੁਛ ਨਹੀਂ ਹੋਇਆ ਲੋਕਾਂ ਦਾ ਭਲਾ ਉਦੋਂ ਹੀ ਹੁੰਦਾ ਹੈ ਜੇ ਉਹ ਚੇਤ ਜਾਣ ਅਤੇ ਕੀਮਤਾਂ ਆਪਦਾ ਨਫ਼ਰਤ ਦਾ ਵਪਾਰ ਠੰਡੇ ਤਰੀਕੇ ਨਾਲ ਚਲਾਉਣ ਉਹਨਾਂ ਦਾ ਗਰੂਰ ਜਿਹੜਾ ਉਹੀ ਉਹਨਾਂ ਨੂੰ ਸੱਤਾ ਤੋਂ ਬਾਹਰ ਹੋਣ ਵਾਸਤੇ ਲੋਕਾਂ ਦੀ ਨਜ਼ਰਾਂ 'ਚ ਬਾਹਰ ਹੋਣ ਵਾਸਤੇ ਮਜਬੂਰ ਕਰਦਾ ਹੈ ਅਤੇ ਇਹਨਾਂ ਦਾ ਗਰੂਰ ਬਣਿਆ ਰਵੇ ਇਹ ਲੋਕਾਂ ਦੀ ਗੱਲਾਂ ਨੂੰ ਨਾ ਸਮਝ ਪਾਉਣ ਇਹ ਦੇਸ਼ ਵਾਸਤੇ ਸ਼ਾਇਦ ਮੈਂ ਛੇਤੀ ਇਹਨਾਂ ਨੂੰ ਬਾਹਰ ਕਰਨ ਵਾਸਤੇ ਮੋਦੀ ਮੈਜਿਕ ਦਾ ਮੋਦੀ ਮੈਜਿਕ ਘਟਦਾ ਜਾ ਰਿਹਾ ਨਹੀਂ ਐਸਾ ਕੁਛ ਨਹੀਂ ਹੈਗਾ ਐਸਾ ਕੁਛ ਨਹੀਂ ਹੈਗਾ ਕਿ ਮੋਦੀ ਮੈਜਿਕ ਘਟਦਾ ਜਾ ਰਿਹਾ ਜਾਂ ਸਾਡੀ ਸਰਕਾਰ ਦੇ ਕੋਈ ਖਿਲਾਫੀ ਜ਼ਿਆਦਾ ਹੋ ਰਹੀ ਹੈ ਮੈਂ ਜਿਹੜੇ ਸਵਰਾਜ ਇੰਡੀਆ ਵਾਲੇ ਹੈਗੇ ਮੈਂ ਇਹਨਾਂ ਨੂੰ ਇੰਨਾ ਗੱਲ ਕਹਿਣਾ ਚਾਹੂੰਗਾ ਕਿ ਤੁਸੀਂ ਤਾਂ ਚਾਰ ਟੋਟਲੂ ਇਕੱਠੇ ਹੋਏ ਸੀ ਉਹ ਵੀ ਹੁਣ ਅੱਡ ਅੱਡ ਤੁਰੇ ਫਿਰਦੇ ਹੋ ਜਿਹੜਾ ਇਹਨਾਂ ਨੇ ਵਾਰ ਵਾਰ ਇਹ ਹਮੇਸ਼ਾ ਹਰ ਡਿਬੇਟ ਦੇ ਵਿੱਚ 1984 ਔਰ 2002 ਦਾ ਕੰਪੈਰੀਜ਼ਨ ਕਰਦੇ ਨੇ ਉਹਦਾ ਕੋਈ ਕੰਪੈਰੀਜ਼ਨ ਨਹੀਂ ਆਪਸ 'ਚ ਮੈਂ ਫਿਰ ਅੱਜ ਇਸ ਸਟੇਜ ਤੋਂ ਕਹਿ ਰਿਹਾ ਤੁਹਾਡੇ ਇਸ ਚੈਨਲ ਥਰੂ ਕਹਿ ਰਿਹਾ ਉਹਦਾ ਆਪਸ ਕੋਈ ਆਪਸ ਇਹ ਕੰਪੈਰੀਜ਼ਨ ਨਹੀਂ
ਉਹਦੇ ਵਿੱਚ ਜਿਹੜੇ ਦੰਗਿਆਈ ਸੀਗੇ ਜਿਨ੍ਹਾਂ ਨੇ ਕਤਲੇਆਮ ਕੀਤਾ ਸੀ ਇੱਕ ਵੀ ਨਹੀਂ ਮਾਰਿਆ ਗਿਆ ਸੀਗਾ, ਲੇਕਿਨ ਜਿਹੜਾ ਗੋਦਰਾ ਕਾਂਡ ਸੀ ਉਹਦੇ ਵਿੱਚ ਪਹਿਲਾਂ ਟ੍ਰੇਨ ਸਾੜੀ ਗਈ ਹੈ ਇੰਟੈਂਸ਼ਨਲੀ, ਉਸ ਤੋਂ ਬਾਅਦ ਦੰਗੇ ਹੋਏ ਹੈ, ਔਰ ਦੰਗਿਆਂ ਦੇ ਵਿੱਚ 100 ਤੋਂ ਉੱਪਰ ਜਿਹੜੇ ਹਿੰਦੂ ਇੱਕ ਪਾਸੇ ਦੇ ਸੀਗੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਪੁਲਿਸ ਵੱਲੋਂ, ਔਰ ਇਹਨੂੰ ਬਾਰ ਬਾਰ ਕੰਪੈਰੀਸ਼ਨ ਨਾ ਕਰੋ ਤੁਸੀਂ, ਆਪਣੀ ਸੋਚ ਨੂੰ ਜਿਹੜਾ ਬਦਲੋ, ਤੁਸੀਂ ਆਪਣੀ ਸੋਚ ਨੂੰ ਬਦਲੋ, ਸਾਡੀ ਸੋਚ ਠੀਕ ਹੈ ਤੁਸੀਂ ਬਦਲੋ, ਜਿਹਨੇ ਕੀਤਾ ਸੀ ਉਹ ਜੇਲ੍ਹ 'ਚ ਬੈਠਾ 90 ਦਿਨ ਤੋਂ, ਜਾਂ ਦੁੱਖ ਤੁਹਾਨੂੰ ਸਾਂਝਾ ਕਰਨਾ ਪੈ ਰਿਹਾ ਹੈ, ਜਿਹਨੇ ਕੀਤਾ ਸੀ ਨਿਸ਼ਾਨ ਨੂੰ ਅੰਦਰ ਰਾਣਾ ਇਹ ਕਿਦਾਂ ਪਾਪਾ ਇਸ਼ੂ ਤਾਂ ਬੜਾ ਪਤਾ ਲੱਗ ਜਾਏਗਾ ਇਹਨਾਂ ਨੇ ਕੀ ਕੀਤਾ, ਕੁੱਲ ਮਿਲਾ ਕੇ ਕਮਿਊਨਿਜ਼ਮ ਤੇ ਸੈਕੂਲਰਿਜ਼ਮ ਦਾ ਅਜੰਡਾ ਜਿਹੜਾ ਅਟਲ ਬਿਹਾਰੀ ਵਾਜਪੇਈ ਨੇ ਕਿਹਾ ਮੋਦੀ ਨੂੰ ਰਾਜ ਧਰਮ ਨਿਭਾਉਣਾ ਚਾਹੀਦਾ ਹੈ, ਕੀ ਅਜੇ ਕਹਿੰਦੇ ਨੇ ਕਿ ਮੋਦੀ ਨੇ ਅਟਲ ਬਿਹਾਰੀ ਵਾਜਪੇਈ ਨੇ ਇੰਜੀ ਕਹਿਤਾ ਸੀ, ਜੇ ਕੋਈ ਰੋਲ ਨਹੀਂ ਤਾਂ ਕਿਉਂ ਨਹੀਂ, ਬੇਨਤੀ ਕਰੂੰਗਾ ਇੱਕ ਬੇਨਤੀ ਕਰੂੰਗਾ ਦੁਬਾਰਾ 1984 ਨੂੰ 2002 ਨਾਲ ਕੰਪੇਅਰ ਨਾ ਕਰਿਓ, ਦੋਵੇਂ ਕਮਾੜੇ ਸੀ, ਦੋਵੇਂ ਲੋਕਾਂ ਦੇ ਕਮਾੜੇ ਸੀ, ਦੰਗੇ ਹੋਏ ਸੀ, ਫਰਕ ਹੈ, ਇੱਕ ਮਿੰਟ ਪਲੀਜ਼, ਤੁਹਾਡੇ ਵਾਸਤੇ ਫਰਕ ਹੋਏਗਾ, ਹਾਲੋ ਤੁਹਾਡੀ ਸੋਚ ਜਿਹੜੀ ਆ ਤੁਹਾਡੇ ਵਾਸਤੇ ਫਰਕ ਹੋਏਗਾ, ਮੇਰੀ ਨਜ਼ਰ ਦੀ ਸਰਕਾਰਾਂ ਨੂੰ ਲੋਕਾਂ ਨੂੰ ਮਾਰਦੀਆਂ ਨੇ ਤੇ ਉਹਨਾਂ ਹੀ ਗੁਨਾਹ ਹੈਗਾ, ਆਪਣੀ ਸੋਚ ਨੂੰ ਦੁਰਸਤ ਕਰੋ, ਸਾਡੀ ਸੋਚ ਦੁਰਸਤ ਤੁਸੀਂ ਕਰੋ, ਯਾਰਾ ਸਾਹਿਬ ਪੁਲਰ ਸਾਹਿਬ ਇੱਕ ਮਿੰਟ ਲਾਸਟ ਮਿੰਟ ਪ੍ਰਸਮ ਜੀ ਸੇ ਕਮਲਿਜ਼ਮ ਅਤੇ ਸੈਕੂਲਰਿਜ਼ਮ ਦੇ ਵਿੱਚ ਆਲੇ ਜਿਹੜੀ ਲਕੀਰ ਹੈ ਕੀ ਹੈ ਉਸ 'ਤੇ ਫੈਸਲਾ ਲੋਕ ਕਰਦੇ ਪਏ ਆ, ਕੀ ਇਸ ਡਿਬੇਟ ਨੂੰ ਇਸ ਨੋਟ 'ਤੇ ਐਂਡ ਕੀਤਾ ਜਾ ਸਕਦਾ? ਦੇਖੋ ਲੋਕ ਸਿਰਫ ਮੈਂ ਨਹੀਂ ਕਹਿੰਦਾ ਕਿ ਸਾਡੀ ਜਿਹੜੀ ਜਨਤਾ ਆ ਉਹ ਬਿਲਕੁਲ ਇੰਨੇ ਮਚਿਓਰ ਤੁਰੰਤ ਹੋ ਗਈ ਆ ਕਿ ਉਹ ਸੈਕੂਲਰ ਅਤੇ ਕਮਿਊਨਲਿਜ਼ਮ ਦਾ ਜ਼ਿਆਦਾ ਏਜੰਡੇ ਨੂੰ ਸੋਚ ਰਹੇ ਆ, ਰਾਦਰ ਜਿਹੜਾ ਆਰਥਿਕ ਮੰਦਵਾੜਾ ਇੰਨਾ ਜ਼ਿਆਦਾ ਘੇਰ ਲਿਆ, ਲੋਕ ਕਹਿੰਦੇ ਕਿ ਇਹਨਾਂ ਦਾ ਤਾਂ ਕੰਮ ਹੀ ਹੋ ਗਿਆ ਰੋਜ਼ ਕਦੀ ਜਾਤ ਦਾ ਕਦੀ ਜੁੱਧਿਆ ਦਾ ਕਦੀ ਕਸ਼ਮੀਰ ਦਾ ਕਦੀ ਕੁਛ ਕਰਨ ਦਾ, ਲੋਕ ਉਸ ਗੱਲ ਦੇ ਉੱਤੇ ਤਾਂ ਕਦੀ ਵੀ ਭਾਵਕ ਫਿਰ ਵੀ ਸਵੇਹ ਹੋ ਸਕਦੇ ਆ, ਕਿਉਂਕਿ ਦੇਖੋ ਸੈਂਟੀਮੈਂਟਸ ਸੈਂਟੀਮੈਂਟਸ ਹੁੰਦੇ ਆ, ਪਰ ਇੱਕ ਵਾਰੀ ਜਿਹੜਾ ਓਵਰ ਰਾਈਡਿੰਗ ਜਿਹੜਾ ਸਭ ਤੋਂ ਜ਼ਿਆਦਾ ਅਹਿਮ ਲੋਕਾਂ ਦੇ ਮਨ ਦੇ ਉੱਤੇ ਬੋਝ ਆ ਕਿ ਕਰਦੇ ਤਾਂ ਕੁਛ ਨਹੀਂ, ਉਹ ਤਾਂ ਕਹਿ ਰਹੇ ਕਿ ਸਾਡਾ ਕੀ ਕੀਤਾ, ਇਹ ਤਾਂ ਰਾਜਨੀਤੀ ਕਰਦੇ ਆ ਨਾ, ਅਤੇ ਇਸ ਕਰਕੇ ਜਿਹੜਾ ਉਹ ਏਜੰਡਾ ਜਿਹੜਾ ਹਥਿਆਰ ਹੈ ਇਹਨਾਂ ਦਾ ਬਿਲਕੁਲ ਉਹ ਖੁੰਡਾ ਹੋ ਗਿਆ ਜਿਹੜਾ ਕਮਿਊਨਲ ਹਥਿਆਰ ਸੀਗਾ, ਔਰ ਇਹਨਾਂ ਨੂੰ ਆਪਣੇ ਧਰਾਤਲ ਦੇ ਉੱਤੇ ਕੁਛ ਨਾ ਕੁਛ ਕਰਨਾ ਪਊਗਾ, ਪਰ ਅੱਖੀ ਪਲਾਈ ਹੱਥ ਮਾਰਦੇ ਇਹਨਾਂ ਦੇ ਵਾਸਤੇ ਜਵਾਬ ਦੇ ਦਿੰਦਾ ਪ੍ਰੋਫੈਸਰ ਸਾਹਿਬ ਦਾ, ਗੱਲ ਇਸ ਤਰ੍ਹਾਂ ਸਾਡਾ ਹਥਿਆਰ ਕੋਈ ਖੁੰਡਾ ਨਹੀਂ ਹੋਇਆ, ਅਸੀਂ ਉਹ ਮਾਮਲੇ ਜਿਹੜੇ 72 ਸਾਲ ਤੋਂ ਕਾਂਗਰਸ ਨੇ ਲਟਕਾਏ ਹੋਏ ਸੀਗੇ ਉਹ ਇੱਕ ਕਰਕੇ ਸਾਰੇ ਸੋਲਵ ਕਰਤੇ, ਅੱਜ ਉਹਨਾਂ ਮਾਮਲਿਆਂ ਨੂੰ ਅਸੀਂ ਜੜੋਂ ਖਤਮ ਕਰਤਾ। ਮੈਂ ਲਾਸਟ ਤੇ ਜ਼ਰੂਰ ਕਹਿਣਾ ਚਾਹੂੰਗਾ, ਤੁਸੀਂ ਆਪਦਾ ਰਸਤਾ ਕਲੀਅਰ ਕਰ ਦਿਓ, ਕਿਸੇ ਹੋਰ ਦੇ ਏਜੰਡੇ ਨਹੀਂ ਖਤਮ ਕਰਦੇ। ਚਲੋ ਬਹੁਤ ਬਹੁਤ ਧੰਨਵਾਦ ਗੁਜ਼ਾਰਾ ਸਾਹਿਬ ਤੁਹਾਡਾ, ਕਿੰਗਰ ਸਾਹਿਬ ਤੁਹਾਡਾ, ਪੁੱਲਰ ਸਾਹਿਬ ਤੁਹਾਡਾ, ਬਹੁਤ ਧੰਨਵਾਦ ਪ੍ਰਸਮ ਜੀ ਸਿੰਘ ਤੁਹਾਡਾ, ਬਹੁਤ ਧੰਨਵਾਦ। ਇਸ ਡਿਬੇਟ ਦੇ ਵਿੱਚ ਮਾਫ਼ ਕਰਨਾ, ਹਾਥੀ ਕੀੜੀ ਸੱਪਾਂ ਦੀ ਗੱਲ ਹੋਈ ਹੈ, ਮਾਫ਼ ਕਰਨਾ ਇਹ ਗੱਲ ਕਿਉਂ ਹੋਈ ਹੈ, ਪਰ ਕੁੱਲ ਮਿਲਾ ਕੇ ਜੇ ਸੱਪਾਂ ਦੀ ਗੱਲ ਹੋ ਰਹੀ ਹੈ, ਬੀਨ ਤਾਂ ਤੁਹਾਡੇ ਹੱਥ, ਮੈਂ ਫਿਰ ਕਹਿ ਰਿਹਾ ਬੀਨ ਸੋਚ ਸਮਝ ਕੇ ਵਜਾਈਓ, ਕਿਹੜਾ ਨਾਗ ਆ ਜਿਹੜਾ ਤੁਹਾਡੀ ਬੀਨ 'ਤੇ ਨੱਚਦਾ ਅਤੇ ਕਿਵੇਂ ਨੱਚਦਾ ਤੁਸੀਂ ਨਚਾਉਣਾ। ਬਹੁਤ ਧੰਨਵਾਦ।